रबा वे मेरे हाल दा महरम तू, मेरे अंदर तू है बाहर तू है, मेरे रोम रोम विच तू, तू है ताना तू है बाणा, सब कुछ मेरा तू, कहे हुसैन फकीर निमाणा, मैं नाही सब तू सब तू सब तू। रंगला पंजाब रेडियो प्रोग्राम अते रंगला पंजाब टैलीविजन जुड़ बैठे तमाम स्रोतियां ते दर्शकों का हार्दिक निघा स्वागत। सब तो पहला अदब अते सत्कार दे नाल मेरी तरफ आप सब नूं प्यार भरी सत श्री अकाल। दोस्तों अज सितंबर महीने की 15 तरीक दिन मंगलवार है। समत नानकशाही 522 खालसा 322 बिक्रमी 2078 समत हिजरी 1440 सन 2020 31 भादरों। तुहाडा साडा साथ एक घंटे की महफल गुड मॉर्निंग च रहेगा 10 बजे तक, रात को 8 बजे तो लैके 12 बजे तक वॉइस ऑफ सिटी 1320 AM से जिस भी तुसी माध्यम दे राही सानू सुन देख रहे हो लाइव ब्रॉडकास्ट किया जाता है मंडे टू फ्राइडे। शनिवार को शाम को इस चैनल पर 5 बजे तो लैके 7 बजे तक, तो संडे को 1 बजे तो लैके 4 बजे तक पेश किया जाता है एशियन विजन से 7 to 8 रेडियो प्रोग्राम हम पेश किया जाता है। स्टूडियो नंबर ने 905-813-1320 905-813-1320। साढ़े नाल सरदार गुरनाम सिंह जी अकीदा जुड़ चुके हैं, कुछ गल्लां बातां उन्हां नाल होणगियां। साढ़े कुछ व्यापारी सज्जन भी हाजिर होंगे, जिवें जिहड़ी है ताली इंश्योरेंस सैगमेंट लैके साढ़े वीर शेर जंग सिंह जी राणा, हिंदी समाचार पंजाब तो खबरों का विशेष बुलेटिन अमन जी लैके हाजिर होंगे। परंतु हुण असी गलबात करांगे बहुत जल्दी सरदार गुरनाम सिंह जी अकीदा साहब के नाल। प्रोग्राम रंगला पंजाब नूं सुनने ते देखने वास्ते आप जी का बहुत बहुत धन्यवाद। प्रोग्राम का हिस्सा लोटस फ्यूनरल होम वालों स्पॉन्सर किया जाता है। तुर गए प्राणी दी अंतम रस्मां वेले इक्को ही छत हेठ दर्शन ददारे अते दाह संस्कार दीआं सेवावां तुसीं लैणियां चाहुंदे हो तां लोटस फ्यूनरल होम 121 सिटी व्यू रैक्स डिल 3-4 वल किचनर दे विच वाकया ने। नंबर टू कॉल वीर हरमिंदर हंसी 647-547-8188 647-547-8188। खोआ पाठो बॉडी शॉप जो उत्तरी अमेरिका के कारा वैन ट्रकों की बॉडी वर्क का यह अवार्ड विनर नाम है, उन्होंने वालों प्रोग्राम स्पॉन्सर किया जाता है। किसी भी मेक मोड के ट्रक की हर तरह की कंप्लीट बॉडी वर्क का काम कार हो वैन हो प्रोफेसनल तरीके करवाने वास्ते 7405 किम्ब स्ट्रीट के वीर कुलदीप और जगराज भाई 905-671-3647 कॉल कर सकते हो। फ्रैश फूड सेंट 12570 कैनेडी रोड कैलडन के नॉर्थ होमे फील्ड से साफ सुथरा ग्रोसरी का भंडार है। क्वालिटी की ग्रोसरी वाजिब रेट से लैके आने 905-870-4224। रेड स्पिनेचर 5200 डिक्सी मैथिसन ते जैसमैन रोहित हुणा वालों भी इस हिस्से नूं स्पॉन्सर किया जाता है। क्वालिटी का फर्नीचर बहुत वड्डा शोरूम है रेड स्पिनेचर 905-232-7489। गोबिंद सर्वर स्कूल एजे तो लैके 10वीं तक अपने बच्चों नूं तुसीं ओंटेरियो एजुकेशन करकुलम के अधीन जिहड़ी पढ़ाई कराई जाती है, नाल प्लस बच्चों नूं एजुकेशन जिहड़ी है गुरमत क्लासां सिक्ख्या का ज्ञान भी दिता जाता है। सो गोबिंद सर्वर स्कूल दे विच अपने बच्चों नूं तुसीं दाखिल करवा सकते हो। तुहाडे बच्चों लई एनवायरमेंट जिहड़ी है COVID-19 करके जिहड़ा होर भी वातावरण का ख्याल रख्या जाता है। 905-458-6222 905-458-6222 187 डियर हस्ट ड्राइव जो ब्रैम्पटन च वाकया ने। प्लैनेट फाइनैशियल के गौर कुमार जी सुविधा लैके हवाई जहाज तक तुम फाइनैंस करवा चाहते हो, बैड क्रैड के बावजूद भी ट्रक लोन लैना या पैसे धरने की लड़ पै गई है तो गौरव कुमार जी सेवावान लिया जा सकदियां ने। नंबर टू कॉल 647-479-7501। अकीदा साहब ना गलबात रगला पंजाब के इस वक्त तो हाजिर ने लैके और नोट करो कि एक्सल इंश्योरेंस ब्रोकर तो सरदार सरबजीत सिंह सैनी होना वालों इस हिस्से स्पॉन्सर किया जाता है। जेकर तुसी अपने आटो इंश्योरेंस बहुत ज़्यादा दे रहे हो, बहुत ज़्यादा मतलब कि बहुत वड्डी तादाद अमाउंट निकल रही है मंथली, तो तुसी 15 वख-वख कंपनियां नाल खोज पड़ताल करके तुहानूं वधिया डील लैके देणगे। नंबर एनी टाइम साढ़े को आ जा सकता है एक्सल इंश्योरेंस ब्रोकर दे सरदार सरबजीत सिंह जी सैनी 647-998-7014 647-998-7014। अकीदा साहब का स्वागत करते हैं वॉइस ऑफ सिटी 1320 AM ते चावला न्यूज़ नैटवर्क तुसी इस वक्त सुनते जा रहे हो। तुसी सुन रहे हो चावला न्यूज़ नैटवर्क टोरंटो CNN टोरंटो। ਸਤਿ ਸ਼੍ਰੀ ਅਕਾਲ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਚਾਵਲਾ ਸਾਹਿਬ, ਸਤਿ ਸ਼੍ਰੀ ਅਕਾਲ ਆਪਣੇ ਸਾਰੇ ਸਰੋਤਿਆਂ ਨੂੰ ਜੀ, ਧੰਨਵਾਦ ਤੁਹਾਡਾ ਚਾਵਲਾ ਸਾਹਿਬ। ਤਿੰਨ ਸਵਾਲਾਂ 'ਤੇ ਗੱਲਬਾਤ ਕਰਾਂਗੇ, ਤਿੰਨ ਵਿਸ਼ੇ ਨੇ ਅੱਜ। ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਟਕਸਾਲ ਜਿਹੜੀ ਹੈ ਉਹਦੇ ਦਰਮਿਆਨ
ਤੇ ਨਾਲ ਦੀ ਨਾਲ ਜਿਹੜੀ ਸਿੱਖ ਜਥੇਬੰਦੀਆਂ ਨੇ ਉਹਦੇ ਨਾਲ ਤੇ ਨਾਲ ਸਮੇਤ ਸੈਣੀ ਨੂੰ ਜਿਹੜੀ ਜਮਾਨਤ ਮਿਲੀ ਆ ਉਹ ਦੋ ਵਿਸ਼ੇ ਦੇ ਸਾਡੇ ਭਖਵੇਂ ਰਹਿਣਗੇ ਉਹਨਾਂ ਤੱਕ ਗੱਲਬਾਤ ਕਰਾਂਗੇ ਸਾਡੇ ਸਰੋਤੇ ਵੀ ਪਾਰਟੀਸਪੇਟ ਕਰ ਸਕਣਗੇ ਅਗਰ ਦਰਸ਼ਕਾਂ ਨੇ ਕੋਈ ਸਵਾਲ ਕਰਨਾ 4167169 4164 7776 ਚਰਨਵੇਸ਼ ਤੋਂ ਪਹਿਲਾਂ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਸਵਾਲ ਪੁੱਛਣ ਗਏ ਅਤੇ ਉਹਨਾਂ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਚਾਰ ਚਫੇਰੇ ਜਿਹੜੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਟੀਨਾਂ ਲਾ ਦਿੱਤੀਆਂ ਗਈਆਂ ਔਰ ਜਿਹੜੀ ਸਿੱਖ ਸੰਗਤੀ ਰੂਪ ਦੇ ਵਿੱਚ ਜਾ ਕੇ ਸਵਾਲ ਕਰਨਾ ਚਾਹੁੰਦੇ ਸਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਬਾਰੇ ਉਹਨਾਂ ਨੂੰ ਪਹਿਲਾਂ ਤਾਂ ਮਜਬੂਰ ਕਰਕੇ ਧਰਨਾ ਲਾਉਣਾ ਪਿਆ ਫਿਰ ਡਾਂਗਾ ਸੋਟੇ ਚੱਲੇ ਨੇ ਔਰ ਡਾਂਗਾ ਸੋਟੇ ਇਹੋ ਜਿਹੇ ਵੀ ਚੱਲੇ ਨੇ ਕਿ ਜਿਸ ਦਸਤਾਰ ਦੀ ਖਾਤਰ ਸਾਡੇ ਅਕਾਲ ਤਖਤ ਸਾਹਿਬ ਦੀਆਂ ਧਾਰਮਿਕ ਭਾਵਨਾ ਬੜੀ ਛੇਤੀ ਭੜਕਦੀਆਂ ਨੇ ਪਰ ਹੁਣ ਇਹ ਦਸਤਾਰਾਂ ਫਿਰ ਨਿਹੰਗ ਸਿੰਘ ਦੀ ਉਤਰੀ ਹੈ ਔਰ ਉੱਥੇ ਕੁਝ ਹੱਲਾ ਗੁੱਲਾ ਵੀ ਹੋਇਆ ਸਿੱਖ ਆਪਸ ਵਿੱਚ ਗਾਲੋ ਗਾਲੀ ਵੀ ਹੋਏ ਨੇ ਔਰ ਬੜੀ ਡਾਂਗ ਵਰੀ ਇੱਕ ਦੂਜੇ ਉੱਤੇ ਜਿਹੜੀ ਕਿ ਬੜੀ ਨਿੰਦਣੀ ਹੈ ਬੜੀ ਦੁਖਦਾਈ ਹੈ ਔਰ ਕਿਉਂਕਿ ਇਹ ਇੱਕ ਪਹਿਲੀ ਵਾਰੀ ਨਹੀਂ ਹੋਇਆ ਬੜੀ ਵਾਰੀ ਹੋਇਆ ਅਤੇ ਕਿਸੇ ਸ਼ਾਇਰ ਨੇ ਕਿਹਾ ਕਿ ਅਕਾਲੀ ਆਕੀ ਹੋ ਗਏ ਰੋਲੀ ਪੰਥ ਦੀ ਸ਼ਾਨ ਅਕਾਲੀ ਆਕੀ ਹੋ ਗਏ ਰੋਲੀ ਪੰਥ ਦੀ ਸ਼ਾਨ ਬਾਗੀ ਹੋ ਗਏ ਧਰਮ ਤੋਂ ਛੱਡਿਆ ਦੀਨ ਇਮਾਨ ਸਫ਼ਾ ਵਲੇਟੀ ਵਿਹੜਿਓ ਗੁਰਮਤ ਦਿਲੋਂ ਵਿਸਾਰ ਮਨਮਤ ਭਰ ਗਈ ਦਿਲਾਂ ਵਿੱਚ ਲੋਭ ਮੋਹ ਹੰਕਾਰ ਮਲ ਤੈ ਮਲ ਮਨ ਮੈਲਾ ਤਨ ਫਿੱਟਿਆ ਕੂੜ ਹੋਇਆ ਪ੍ਰਧਾਨ ਪਸਰੀ ਮੈਂ ਦਿਲਾਂ ਵਿੱਚ ਪਸਰਿਆ ਮਨੀ ਗੁਮਾਨ ਧੜੇ ਬੰਦੀ ਦੇ ਕੂੜ ਦੀ ਦਿੱਤੀ ਕੰਧ ਉਸਾਰ ਸਿਧਾਂਤ ਇਲਾਹੀ ਖਾਲਸੇ ਦਿੱਤੇ ਮਨੋ ਵਿਸਾਰ ਕੁਛੜ ਕੁਰਸੀ ਚੁੱਕ ਲਈ ਦਿੱਤੀ ਕੌਮ ਵਿਸਾਰ ਵੈਰ ਵਿਰੋਧੀ ਭਗ ਪਈ ਅਗਨੀ ਬਣ ਅੰਗਿਆਰ ਪਾਕ ਰਵਾਇਤਾਂ ਤੋੜੀਆਂ ਹੋ ਕੇ ਬੇਈਮਾਨ ਮਰਿਆਦਾ ਭੁੱਲੇ ਪੰਥ ਦੀ ਬਣ ਬੈਠੇ ਸ਼ੈਤਾਨ ਅਕਾਲ ਤਖ ਧਾਰਿਆ ਨਾ ਦਿਲਾਂ ਵਿੱਚ ਸਤਿਕਾਰ ਹੁਕਮਨਾਵੇਂ ਦੀ ਭੁੱਲ ਗਏ ਕੀਮਤ ਅਪਰ ਅਪਾਰ ਯਥੇਦਾਰ ਦੇ ਪਦ ਦਾ ਹੋਇਆ ਅੱਜ ਤ੍ਰਿਸਕਾਰ ਆਪਾ ਧਾਪੀ ਮੱਚ ਗਈ ਛਾਇਆ ਧੁੰਦਕਾਰ ਛਾਇਆ ਧੁੰਦਕਾਰ ਇਹ ਨਰਾਇਣ ਸਿੰਘ ਹੁਣਾਂ ਦੀਆਂ ਲਿਖੀਆਂ ਸਤਰਾਂ ਨੇ ਅੱਜ ਦੇ ਹਾਲਾਤ ਦੇ ਉੱਤੇ ਢੁੱਕਦੀਆਂ ਨੇ ਕਿ ਸਿਰਫ ਮੈਂ ਧੜੇਬੰਦੀ ਕੁਰਸੀ ਚੌਧਰ ਅਤੇ ਜਿਹੜੀਆਂ ਗੁਰਮਤ ਮਰਿਆਦਾ ਸਨ ਰਹਿਤ ਮਰਿਆਦਾ ਸਨ ਉਹਨਾਂ ਦਾ ਐਨਕ ਝੂਮਰ ਕੱਢ ਕੇ ਰੱਖ ਦਿੱਤਾ ਇਹਦਾ ਇਹੀ ਸਿੱਟਾ ਹੈ ਕਿ ਕੱਲ੍ਹ ਜੋ ਡਾਂਗੋ ਡਾਂਗੀ ਹੋਏ ਨੇ ਧਰਨਿਆਂ 'ਤੇ ਬੈਠੇ ਜਥੇਬੰਦੀਆਂ ਦੇ ਅਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਟਾਸਕ ਫੋਰਸ ਜਿਹੜੀ ਆਪਣੀ ਪੁਲਿਸ ਆ ਉਹਨਾਂ ਦੀ ਕੀ ਕਹਿਣਾ ਚਾਹੋਗੇ ਚਾਵਲਾ ਸਾਹਿਬ ਦੇਖੋ ਤੁਸੀਂ ਤਾਂ ਬੜਾ ਜਿਹੜਾ ਸ਼ੇਰ ਸੁਣਾਇਆ ਨਾ ਆਪਣੇ ਆਪ ਤੇ ਸਾਰਾ ਕੁਛ ਸਪਸ਼ਟ ਕਰ ਗਿਆ ਅੱਜ ਹਾਲਾਤ ਇਹ ਬਣ ਗਿਆ ਕਿ ਅਸੀਂ ਸਾਰੇ ਹੀ ਦੇਖ ਕੇ ਰੋਂਦੇ ਹਾਂ ਜਿਵੇਂ ਕਿ ਕਿਸੇ ਸ਼ਾਇਰ ਨੇ ਲਿਖਿਆ ਇੱਕ ਕੁਲਜੀਤ ਸਿੰਘ ਚੀਮਾ ਨਾਂ ਦਾ ਸ਼ਾਇਰ ਹੈਗਾ ਪੰਜਾਬ ਦਾ ਹਰਿਆਣੇ ਦਾ ਰਹਿਣ ਵਾਲਾ ਉਹਨੇ ਲਿਖਿਆ ਕਿ ਪੰਜ ਕੱਕੇ ਸਾਨੂੰ ਬਹੁਤ ਪਿਆਰੇ ਛੇਵਾਂ ਕੱਕਾ ਹੈ ਪਿਆਰਾ ਕੜਾਹ ਸਾਨੂੰ ਸੱਤਵਾਂ ਕੱਕਾ ਏ ਕੋਠੀ ਖਾਲਸਾ ਦਾ ਚਾਹ ਸਾਨੂੰ ਅੱਠਵਾਂ ਕੱਕਾ ਏ ਕੁਰਸੀ ਖਾਲਸਾ ਜੀ ਜਿਹੜੀ ਆਪਸ ਵਿੱਚ ਰਹੀ ਸਾਨੂੰ ਨੌਵਾਂ ਕੱਕਾ ਏ ਕਾਰ ਖਾਲਸਾ ਜੀ ਜਿੱਥੇ ਚਾਹੋ ਸਾਨੂੰ ਇਹੋ ਜਿਹੀਆਂ ਸਤਰਾਂ ਮੈਂ ਅੱਜ ਕੱਲ੍ਹ ਲਿਖਣ ਲੱਗ ਪਏ ਆ ਬੜੀ ਕੁੱਟਮਾਰ ਹੋਈ ਆ ਜਿਹੜਾ ਮੀਤ ਸਕੱਤਰ ਸੀਗਾ ਸ਼੍ਰੋਮਣੀ ਕਮੇਟੀ ਦਾ ਉਹਨੇ ਅਗਵਾਈ ਕੀਤੀ ਆ ਪਹਿਲਾਂ ਉਹਨਾਂ ਨੂੰ ਸਮਝਾਇਆ ਗਿਆ ਨਹੀਂ ਉਹ ਬੈਠੇ ਸੀ ਸਵਾਲ ਜਵਾਬ ਕਰ ਰਹੇ ਸੀ ਉਸ ਤੋਂ ਬਾਅਦ ਡਾਂਗਾਂ ਭਰੀਆਂ ਕੁੱਟਮਾਰ ਹੋਈ ਹੈ ਚਾਵਲਾ ਸਾਹਿਬ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਗਈ ਆ ਨਿਹੰਗ ਸਿੰਘਾਂ ਦੇ ਸਿਰ ਤੱਕ ਪਾੜ ਦਿੱਤੇ ਗਏ ਆ ਇਹ ਹੈ ਹਾਲਾਤ ਸਾਡੀ ਸ਼੍ਰੋਮਣੀ ਕਮੇਟੀ ਦਾ ਉਹੀ ਗੱਲ ਹੋ ਗਈ ਨਾ ਆਪਾਂ ਗੱਲ ਕਰ ਰਹੇ ਸੀ ਰਾਤੀ ਵੀ ਕੀ ਫਰਕ ਰਹਿ ਗਿਆ ਫਿਰ ਜਿਹੜਾ ਨਰੈਣੂ ਤੇ ਇਹਨਾਂ ਦੇ ਵਿੱਚ ਕੀ ਫਰਕ ਰਹਿ ਗਿਆ ਹੁਣ ਤੇ ਉਹੀ ਗੱਲ ਨਾ ਡਾਂਗਾ ਚੁੱਕੇ ਤਾਂ ਫਿਰ ਅਸੀਂ ਵੀ ਵਰਦੇ ਹਾਂ ਡਾਂਗਾ ਵਰਾਉਂਦੇ ਹਾਂ ਤੇ ਉਹਨੇ ਵੀ ਤਾਂ ਕਤਲਿਆਂ ਕੀਤਾ ਸੀ ਆਹ ਕਤਲਿਆਂ ਤੋਂ ਘੱਟ ਥੋੜਾ ਜਿਹੜੇ ਤੁਸੀਂ ਸਿਧਾਂਤ ਹੀ ਖਤਮ ਕਰ ਰਹੇ ਹੋ ਜੇ ਕੋਈ ਸਵਾਲ ਪੁੱਛਣ ਵਾਸਤੇ ਆਉਂਦਾ ਹੈ ਤੁਸੀਂ ਉਹਨੂੰ ਕੁੱਟਦੇ ਮਾਰਦੇ ਹੋ ਇਸ ਤੋਂ ਪਹਿਲਾਂ ਵੀ ਚਾਵਲਾ ਸਾਹਿਬ ਅਕਾਲ ਤਖ਼ਤ ਸਾਹਿਬ ਦੀ ਡਿਊਟੀ ਦੇ ਵਿੱਚ ਕੁੱਟਮਾਰ ਪਹਿਲਾਂ ਵੀ ਹੁੰਦੀ ਰਹੀ ਆ ਕਿਰਪਾਨਾਂ ਨਿਕਲਦੀਆਂ ਰਹੀਆਂ ਨੇ ਪਹਿਲਾਂ ਵੀ ਤੇ ਜਿਹੜੀ ਟਾਸਕ ਫੋਰਸ ਰੱਖੀ ਆ ਨਾ ਅਸਲ ਚ ਇਹਨਾਂ ਨੇ ਉਹ ਟਾਸਕ ਫੋਰਸ ਅਸਲ ਵਿੱਚ ਇਹਨੂੰ ਤਾਂ ਗੁੰਡਾ ਆਂਸਰ ਕਹਿ ਲਈਏ ਤਾਂ ਵੀ ਕੋਈ ਮਾੜੀ ਗੱਲ ਨਹੀਂ ਹੈਗੀ ਕਿਉਂਕਿ ਇਹ ਗੁੰਡਾਗਰਦੀ ਪੂਰੀ ਕਰਦੇ ਆ ਤੇ ਹੁਕਮ ਹੁੰਦਾ ਉੱਪਰੋਂ ਵਿਵਾਦ ਹੋ ਕੇ ਨਾ
ਚੰਗੀ ਤਰ੍ਹਾਂ। ਇਹ ਕਾਲਾ ਸਾਹਿਬ ਜਿਹੜਾ ਚੱਲ ਰਿਹਾ ਨਾ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਇਹ ਕੁੱਟਮਾਰ ਚੱਲ ਰਹੀ ਹੈ ਜੀ। ਪੱਤਰਕਾਰਾਂ ਨੂੰ ਕੁੱਟਿਆ ਗਿਆ ਜੀ, ਪੱਤਰਕਾਰਾਂ ਦੇ ਕੈਮਰੇ ਤੱਕ ਵੀ ਭੰਨੇ ਗਏ ਲੱਗਦਾ, ਉਹਨਾਂ ਨੂੰ ਵੀ ਹੱਥੋਂ ਪਾਈ ਹੋਏ ਗਏ। ਪੱਤਰਕਾਰਾਂ ਦੀ ਵੀਡੀਓ ਸਾਡੇ ਸਾਰੇ ਦਰਸ਼ਕਾਂ ਨੇ ਦੇਖ ਲਈ ਹੈ, ਹੁਣ ਸਾਡੇ ਕੋਲ ਥੋੜ੍ਹਾ ਬਹੁਤਾ ਮੰਚ ਹੈ, ਅਸੀਂ ਕੁਝ ਦਿਖਾ ਸਕਦੇ ਹਾਂ। ਵੀਡੀਓ ਵੀ ਦੇਖ ਲਈ ਘਰ ਬੈਠੇ ਜਿਹੜੇ ਸਾਡੇ ਇਸ ਵਕਤ ਸਰੋਤੇ ਅਤੇ ਦਰਸ਼ਕ ਨੇ ਵੀਡੀਓ ਦੇ ਵਿੱਚ, ਵੈਸੇ ਤਾਂ ਸੋਸ਼ਲ ਨੈਟਵਰਕ ਮੀਡੀਆ 'ਤੇ ਕਈ ਵੀਡੀਓ ਪਈਆਂ ਨੇ, ਪਰ ਅਸੀਂ ਜੋ ਦਿਖਾਇਆ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਸੱਚਾਈ ਹੈ ਕਿ ਉੱਥੇ ਜੋ ਕੁਝ ਹੋਇਆ। ਬਾਬਾ ਤੇਰੇ ਵਾਰਸਾਂ ਧਾਰੇ ਕਹੇ ਵਿਚਾਰ, ਲਹੂ ਤੇਰੇ ਦੀ ਮਹਿਕ ਨੂੰ ਦਿੱਤਾ ਦਿਲੋਂ ਵਸਾਰ, ਕਿ ਲੱਗੇ ਕੂੜ ਕਮਾਨ ਤੇ ਸ਼ਹਾਦਤ ਤੇਰੀ ਨੂੰ ਜਾਣਦੇ ਕਰ ਦੇਣਾ ਪ੍ਰਵਾਨ। ਆ ਦੇਖੋ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਇਹ ਸਿਰਫ ਅਤੇ ਸਿਰਫ ਬੈਠੀਆਂ ਨੇ, ਸਿਰਫ ਸਤਿਕਾਰ ਸਹਿਤ ਉੱਥੇ ਬੈਠੀਆਂ ਨੇ। ਆ ਵੇਖੋ ਕਿਵੇਂ ਭਰਾ ਆਪਸ ਵਿੱਚ ਲੱਠ ਮਾਰ ਜਿਹੜੇ ਨੇ ਉਹ ਫੜ ਕੇ ਲੱਠਾਂ 'ਤੇ ਜਿਹੜੀਆਂ ਨੇ ਮਾਰ ਰਹੇ ਹਨ। ਸਿੱਖ ਸਿੱਖ ਦਾ ਵੈਰੀ ਹੋ ਗਿਆ, ਅਤੇ ਕੀ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਨੇ ਉਹ ਉਹਨਾਂ ਦੀ ਖਾਤਰ ਹੈ। ਇਹ ਹੁਣ ਮੋਰਚਾ ਮੱਗ ਜਾਵੇਗਾ, ਹੁਣ ਇੱਥੇ ਰੁਕਣ ਵਾਲਾ ਨਹੀਂ, ਭਾਵੇਂ ਕਿ ਇਹਨਾਂ ਨੇ ਤਿੰਨ ਕੇ ਬੜਾ ਕੁਝ ਕਰ ਲਿਆ। ਆ ਦੇਖੋ ਨਿਹੰਗ ਸਿੰਘ ਦੀ ਕਿਵੇਂ, ਹੁਣ ਮੈਂ ਪੰਜਾਬੀ 'ਚ ਕਹਾਂ, ਕੁੱਟ ਹੋ ਰਹੀ ਹੈ, ਅਤੇ ਇਹ ਦਸਤਾਰ, ਇਹ ਗੁਰੂ ਦੀ ਲਾਡਲੀ ਫੌਜ ਦੀ ਦਸਤਾਰ ਹੈ। ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਦੀ ਜਿਹੜੀ ਲਾਡਲੀ ਫੌਜ ਆ ਉਹਦੀ ਦਸਤਾਰ ਉਤਾਰੇਗੀ ਨਿਹੰਗ ਸਿੰਘ ਨੂੰ, ਕਿਵੇਂ ਜਿਹੜਾ ਹੈ ਕੁਟਾਪਾ ਚੜਿਆ। ਹੁਣ ਨਿਹੰਗ ਜਥੇਬੰਦੀਆਂ ਅਤੇ ਜਿਹੜੀਆਂ ਨੇ ਆਮ ਟਕਸਾਲੀ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਕੇ ਮੋਰਚਾ ਲਾਉਂਦੀਆਂ ਨੇ ਜਾਂ ਨਹੀਂ ਲਾਉਂਦੀਆਂ? ਕੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਦੀ ਹੋਈ ਜਿਹੜੀ ਬੇਅਦਬੀ ਦਾ ਇਹ ਸਵਾਲਾਂ ਦਾ ਜਵਾਬ ਮਿਲਦਾ ਜਾਂ ਨਹੀਂ ਮਿਲਦਾ ਤਾਂ ਸਮੇਂ ਦੀ ਬੁੱਕਲ ਦੇ ਵਿੱਚ ਹੈ। ਪਰੰਤੂ ਅੱਜ ਜੋ ਕੁਝ ਹੋ ਰਿਹਾ, ਕੁਲਵੀਰ ਸਿੰਘ ਕੌੜਾ ਹੋਣਾ ਦੀ ਕਿਤਾਬ, ਹਾਂਜੀ ਸਿੱਖ ਵੀ ਨਿਕਲਿਆ ਗਿਆ, ਪੜ੍ਹ ਕੇ ਵੇਖਣ ਵਾਲੀ ਹੈ। ਦੂਜਾ ਵੱਡਾ ਮੇਨ ਕੁਐਸਚਨ ਹੈ ਇਹਦੇ ਉੱਤੇ, ਤਾਂ ਚਲੋ ਪ੍ਰਤੀਕਰਮ ਆਵੇਗਾ ਵੱਖ ਵੱਖ ਜਥੇਬੰਦੀਆਂ ਦਾ, ਅਜੇ ਤਾਂ ਉਹ ਸਮੇਂ ਦੀ ਬੁੱਕਲ ਵਿੱਚ ਹੈ। ਸਮੀਰ ਸੈਣੀ ਨੂੰ ਇਹ ਉਮੀਦ ਸੀ ਜਿਸ ਤਰੀਕੇ ਦੇ ਨਾਲ ਖੇਡ ਖੇਡੀ ਜਾ ਰਹੀ ਸੀਗੀ ਕਿ ਜ਼ਮਾਨਤ ਮਿਲ ਜਾਵੇਗੀ। ਜ਼ਮਾਨਤ ਆਉਣ ਵਾਲੇ ਸਮੇਂ ਦੇ ਵਿੱਚ ਮਿਲਦੀ ਆ ਬਾਅਦ ਦੇ ਵਿੱਚ ਜਾਂ ਨਹੀਂ, ਉਹ ਤਾਂ ਸਮੇਂ ਦੀ ਬੁੱਕਲ। ਤਾਂ ਹੁਣ ਅਗਲੀ ਕਾਰਵਾਈ ਪੰਜਾਬ ਸਰਕਾਰ ਕੀ ਕਰਦੀ ਹੈ, ਕਿਉਂਕਿ ਸਵਾਲਾਂ ਦਾ ਉਹਨਾਂ ਨੇ ਜਵਾਬ ਮੰਗਿਆ ਕੇਸ ਦੇ ਉੱਤੇ ਜੋ ਪ੍ਰਤੀਕਰਮ ਮੰਗਿਆ, ਕੀ ਕਹਿਣਾ ਚਾਹੋਗੇ? ਦੋ ਹਫ਼ਤਿਆਂ ਤੱਕ ਰੋਕ ਲੱਗੀ ਆ ਉਹਦੀ ਗ੍ਰਿਫਤਾਰੀ ਤੇ ਚਾਵਲਾ ਸਾਹਿਬ, ਦੋ ਹਫ਼ਤੇ ਤੱਕ, ਅਗਲੇ ਹੁਕਮਾਂ ਤੱਕ, ਅਗਲਾ ਹੁਕਮ ਦੋ ਹਫ਼ਤੇ ਆ, ਤੇ ਦੋ ਹਫ਼ਤਿਆਂ ਵਿੱਚ ਪੰਜਾਬ ਸਰਕਾਰ ਤੋਂ ਪੰਜਾਬ ਦੇ ਜਿਹੜਾ ਗ੍ਰਹਿ ਵਿਭਾਗ ਹੈ ਉਹ ਤੋਂ ਜਵਾਬ ਮੰਗਿਆ ਹੈਗਾ ਉਹਨਾਂ ਨੇ। ਸੁਪਰੀਮ ਕੋਰਟ ਨੇ ਇਸ ਪੂਰੇ ਮਾਮਲੇ ਵਿੱਚ ਕੀ ਮਾਮਲਾ ਹੈਗਾ ਸਪਸ਼ਟ ਤੌਰ ਤੇ, ਪਰ ਉਦੋਂ ਤੱਕ ਜਵਾਬ, ਇਹ ਗੱਲ ਆਪਣੀ ਪਹਿਲਾਂ ਤੈਅ ਸੀ, ਸਪਸ਼ਟ ਹੀ ਸੀ ਗੱਲ ਵਿੱਚ, ਸੁਨੇਹ ਸੈਣ ਦੀ ਗ੍ਰਿਫਤਾਰੀ ਤੇ ਰੋਕ ਲੱਗ ਜਾਣੀ ਆ, ਉਹ ਇਹ ਪਤਾ ਹੀ ਸੀਗਾ। ਪਤਾ ਵੀ ਸੀਗਾ ਕਿ ਚਾਚਾ ਮਾਏ ਬਹੁਤ ਸਾਰੀਆਂ ਹੈਗੀਆਂ ਨੇ, ਬਹੁਤ ਵੱਡੇ ਲੀਡਰ ਦੇ ਘਰੇ ਉਹ ਮਸਤ ਹੈਗੇ ਨੇ, ਹੁਣ ਸਰ ਬਾਹਰ ਵੀ ਆ ਜਾਣਗੇ ਕਿਉਂਕਿ ਗ੍ਰਿਫਤਾਰ ਨਹੀਂ ਕੀਤਾ ਜਾਵੇਗਾ ਉਹਨਾਂ ਨੂੰ। ਸੋ ਸੁਨੇਹ ਸੈਣੀ ਦੇ ਖਿਲਾਫ ਜੋ ਪੰਜਾਬ ਦੇ ਵਿੱਚ, ਪੰਜਾਬੀਆਂ ਦੇ ਵਿੱਚ, ਸਿੱਖਾਂ ਦੇ ਵਿੱਚ ਜੋ ਗੁੱਸਾ ਹੈਗਾ ਨਾ, ਇੱਕ ਤਰ੍ਹਾਂ ਦਾ ਇਹ ਫੱਟ ਰਿਹਾ ਗੁੱਸਾ ਵੀ ਪੁਲਿਸ ਨੇ ਫੜਿਆ ਕਿਵੇਂ, ਗ੍ਰਿਫਤਾਰ ਕਿਵੇਂ ਕੀਤਾ, ਪੰਜਾਬ ਸਰਕਾਰ ਮਿਲੀ ਹੋਈ ਆ, ਏਦਾਂ ਇਹ ਬੜਾ ਬੜੇ ਕੁਛ ਪ੍ਰਤੀਕਰਮ ਆ ਰਹੇ ਆ ਵੱਖ ਵੱਖ ਥਾਵਾਂ ਤੇ। ਪੁਲਿਸ ਮਿਲੀ ਹੋਈ ਆ ਜੀ, ਤੇ ਕਿਉਂਕਿ ਡੀਜੀਪੀ ਆ ਸਾਬਕਾ ਜੀ, ਉਹਨਾਂ ਦਾ ਅੰਦਰ ਰਹੇ ਨੇ ਜੀ, ਡੀਜੀਪੀ ਦੇ ਅਧੀਨ ਰਹੇ ਨੇ ਜੀ, ਤੇ ਪੰਜਾਬ ਸਰਕਾਰ ਹੀ ਮਿਲੀ ਹੋਈ ਆ, ਤੇ ਏਦਾਂ ਦੇ ਜਿਹੜੇ ਕਿ ਜੋ ਪ੍ਰਤੀਕਰਮ ਆ ਰਹੇ ਆ ਨਾ ਜੀ, ਇਹ ਬੜੇ ਖਤਰਨਾਕ ਹੈ ਨਾ ਪੰਜਾਬ ਪੁਲਿਸ ਵਾਸਤੇ। ਭਾਵੇਂ ਕਿ ਪੰਜਾਬ ਪੁਲਿਸ ਨੇ ਆਪਣਾ ਕੰਮ ਸਰ ਕੀਤਾ ਜਾਂ ਨਹੀਂ ਕੀਤਾ ਉਹ ਤਾਂ ਉਹ ਜਾਣਦੇ ਆ, ਪਰ ਜਿਹੜਾ ਉਹ ਦਾਅਵਾ ਕਰ ਰਿਹਾ ਕਿ ਅਸੀਂ ਪੂਰੇ ਛਾਪੇਮਾਰੀ ਕੀਤੀ ਆ, ਹੁਣ ਛਾਪੇਮਾਰੀ ਤਾਂ ਇਹ ਨਹੀਂ ਕਹਾਂਗੇ ਆਪਾਂ ਕਿ ਬੈਠਾ ਕਿਤੇ ਹੋਰ ਆ ਤੇ ਛਾਪੇਮਾਰੀ ਕਿਤੇ ਆਪਾਂ ਹੋਰ ਜੀ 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 ਗੱਲ ਨਹੀਂ ਹੋਈ ਸਭ। ਚਲੋ ਉਹਨਾਂ ਨੂੰ ਦਸਤਾਰ ਚ ਰੋਕ ਲੱਗ ਗਈ ਆ, ਹੁਣ ਬਾਹਰ ਵੀ ਆ ਜਾਣਗੇ ਉਹ ਛੇਦੇ ਕੇ, ਬਾਹਰ ਹੀ ਆਉਣਾ ਉਹਨਾਂ ਨੇ ਹੁਣ ਜੀ। ਜੀ ਅਕੀਦਾ ਸਾਹਿਬ ਕੋਈ ਦੂਰਾਵਾਂ ਨਹੀਂ, ਅੱਜ ਸਿੱਖਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਅਤੇ ਸਵਾਲ ਕਰਨ ਤੋਂ ਰੋਕਿਆ ਗਿਆ, ਅਤੇ ਜੇ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਅਡਵਾਨੀ ਲਿਖਦਾ ਕਿ ਦਰਬਾਰ ਸਾਹਿਬ 'ਤੇ ਅਟੈਕ ਇੰਦਰਾ ਗਾਂਧੀ ਨੂੰ ਅਸੀਂ ਜ਼ੋਰ ਦੇ ਕੇ ਕਰਵਾਇਆ, ਤਾਂ ਇਹਨਾਂ ਨੇ ਉਹਨੂੰ ਸਰੂਪ ਪਾਓ ਦਿੱਤੇ ਹਨ ਜੀ ਆਏ ਨੂੰ। ਅਤੇ ਜੇ ਸੁਮੇਧ ਸੈਣੀ ਆ ਜਿਹੜੀ ਰਾਹਤ ਮਿਲੀ ਇਸ ਦਰਮਿਆਨ ਦਰਬਾਰ ਸਾਹਿਬ ਜਾਂ ਕਿਸੇ ਹੋਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੁਰ ਜਾਂਦਾ, ਤਾਂ ਉੱਥੇ ਵੀ ਉਸਨੂੰ ਸਰੋਪਾ ਪਾਇਆ ਜਾ ਸਕਦਾ, ਕਿਉਂਕਿ ਆਗੂ ਜਿਹੜੇ ਸਾਡੇ ਨੇ ਉਹ ਆਕੀ ਹੋਏ ਫਿਰਦੇ ਨੇ। ਹਾਂਜੀ ਕੁਛ ਵੀ ਕੀਤਾ ਜਾ ਸਕਦਾ, ਕੁਛ ਵੀ ਹੋ ਸਕਦਾ, ਜ਼ਖਮਾਂ 'ਤੇ ਲੂਣ ਮਲਣ ਵਾਸਤੇ ਕੁਛ ਵੀ ਕੀਤਾ ਜਾ ਸਕਦਾ। ਖੈਰ ਐਨੀਵੇ ਦੋਸਤੋ, ਪ੍ਰੋਗਰਾਮ ਦਾ ਹਿੱਸਾ ਡ੍ਰੀਮ ਟੀਮ ਦੇ ਸੁੱਖੀ ਨਜ਼ਰ ਅਤੇ ਅਰਸ਼ ਚਾਵਲਾ ਵੱਲੋਂ ਸਪੋਂਸਰ ਕੀਤਾ ਜਾ ਰਿਹਾ, ਵੱਖ ਵੱਖ ਪ੍ਰੋਜੈਕਟ ਨੇ ਇਹਨਾਂ ਦੇ ਕੋਲ, ਔਰ ਤੁਸੀਂ www.arshchawla.com ਤੇ ਜਾ ਕੇ ਸਾਰੀ ਦੀ ਸਾਰੀ ਇਨਫੋਰਮੇਸ਼ਨ ਜਿਹੜੀ ਘਰ ਬੈਠੇ ਲੈ ਸਕਦੇ ਹੋ। ਔਰ ਇਹਨਾਂ ਦੇ ਕੋਲ ਫ੍ਰੀ ਹੁਣ ਟਾਊਨ ਹੋਮ ਆਇਆ ਲੰਡਨ ਦੇ ਵਿੱਚ, ਇੱਕ 1500 ਸਕੇਅਰ ਫਿੱਟ ਦਾ ਆਲ ਅਪਲਾਈਸ, 3 ਬੈਡਰੂਮ, AC ਇਨਕਲੂਡ ਹੈ, 2.5 ਵਾਸ਼ਰੂਮ ਨੇ, ਬ੍ਰੈਂਡ ਨਿਊ ਹੈ,
ਫਲਾਇੰਗ ਜੀ ਐਗਜਿਟ ਦੇ ਬਿਲਕੁਲ ਲਾਗੇ ਸਿਰਫ ਇੱਕ ਮਿੰਟ ਦੀ ਦੂਰੀ 'ਤੇ ਕੋਈ ਵੀਰ ਟਰੈਕਿੰਗ ਇੰਡਸਟਰੀ ਦੇ ਵਿੱਚ ਆ ਉਸ ਵਾਸਤੇ ਬਹੁਤ ਵਧੀਆ ਡੀਲ ਹੈ। ਬਰੈਂਪਟਨ ਦੇ ਵਿੱਚ ਮੇਫੀਡ ਐਂਡ ਚੰਕਿਊਸੀ ਦੇ ਨਜ਼ਦੀਕ 1,29,390 ਦਾ ਘਰ ਹੈ। ਇਹ ਵੀ ਲਿਸਟ ਹੈ ਬਹੁਤ ਸਾਰੇ ਅਪਗ੍ਰੇਡ ਦੇ ਨਾਲ। 2021 ਮਈ ਜੂਨ ਦੇ ਵਿੱਚ ਇਹਦੀ ਕਲੋਜ਼ਿੰਗ ਹੈ। 4 ਬੈਡਰੂਮ 4 ਵਾਸ਼ਰੂਮ ਕੋਰਨਰ ਲਿਵਿੰਗ ਰੂਮ ਡਾਇਨਿੰਗ ਰੂਮ ਫੈਮਿਲੀ ਰੂਮ ਅਤੇ ਇਹ ਕਲਾ ਜਿਹੜੀ ਸਾਈਨਮੈਂਟ ਕਲੋਜ ਦਾ ਖਰਚਾ ਜਿਹੜਾ ਸਾਰਾ ਸੈਲਰ ਦੇਵੇਗਾ। ਇਹਦੇ ਨਾਲ ਬ੍ਰੈਂਡ ਨਿਊ ਹੋਮ ਹੈ ਜਿਹੜਾ ਸਟੀਲ ਅਤੇ ਮਾਲਟਾ ਦੇ ਨਜ਼ਦੀਕ ਸ਼ੈਰਡਨ ਕਾਲਜ ਸ਼ੋਪਵਰਡ ਦੇ ਲਾਗੇ। $3,000 ਰੈਂਟ ਕਮਾ ਰਿਹਾ 1685 ਐਂਡ ਯੂਨਿਟ 3 ਬੈਡਰੂਮ 2.5 ਵਾਸ਼ਰੂਮ। ਇਹਦੇ ਨਾਲ ਅਰਸ਼ੁਨਾ ਦੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਨੇ। ਇੱਕ ਇਹਨਾਂ ਦੇ ਕੋਲ ਜਿਹੜਾ ਹਾਈਵੇ 6 ਹਮਿਲਟਨ ਦੇ ਵਿੱਚ ਹਾਈਵੇ 401-403 ਦੇ ਨਜ਼ਦੀਕ 7.9 ਏਕੜ ਦੇ ਵਿੱਚ 2200 ਸਕੇਅਰ ਫਿੱਟ ਦਾ ਘਰ ਹੈ। 3 ਬੈਡਰੂਮ ਬਹੁਤ ਸਾਰੇ ਅਪਗ੍ਰੇਡ ਦੇ ਨਾਲ। ਇਹ ਵੀ ਗੋਲਡ ਮਾਈਨ ਹੈ ਜਿਹੜੇ ਸਾਡੇ ਵੀਰ ਟਰੱਕਿੰਗ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਵਾਸਤੇ ਰਲ ਕੇ ਲੈ ਲਓ। ਬਹੁਤ ਵਧੀਆ ਡੀਲ। ਪਲੱਸ ਕੈਸਲਮੋਰ ਅਤੇ ਗੋਰ ਦੇ ਏਰੀਏ ਦੇ ਵਿੱਚ ਤੁਸੀਂ ਰਹਿਣਾ ਚਾਹੁੰਦੇ ਹੋ ਤਾਂ ਇੱਕ ਏਕੜ ਦੇ ਵਿੱਚ ਬਣੇ ਹੋਏ 2 ਘਰ ਨੇ। ਦੋਵੇਂ ਬਾਈ ਰਲ ਕੇ ਲੈਣਾ ਚਾਹੁੰਦੇ ਹੋ, ਪਰਿਵਾਰ ਇਕੱਠਾ ਰਹਿਣਾ ਚਾਹੁੰਦਾ ਹੈ ਤਾਂ ਤੁਸੀਂ ਇੱਥੇ ਕਾਲ ਕਰ ਸਕਦੇ ਹੋ। 6-6 ਬੈਡਰੂਮ ਨੇ 416-303-1515 416-303-1515। ਮੈਟਰ ਲੀਗਲ ਇਮੀਗ੍ਰੇਸ਼ਨ ਤੋਂ ਸ਼੍ਰੇਸ਼ ਗੁਪਤਾ ਜੀ 905-673-1200। ਚਾਂਦਨੀ ਬੈਂਕਟ ਹਾਲ 905-458-88-88। ਹੰਟਰ ਐਕਸਪ੍ਰੈਸ 416-564-81-44। ਆਲ ਫਾਈਨੈਂਸ਼ੀਅਲ ਸਰਫ ਤੇ ਰਾਜ ਸੇਖੋਂ ਮੋੜਗੇ ਦੇ ਜਾਦੂਗਰ ਫਸਟ ਸੈਕਿੰਡ ਥਰਡ ਮੋਰਗੇਜ ਪ੍ਰਾਈਵੇਟ ਫੰਡ ਲੈਣ ਵਾਸਤੇ ਰਾਜ ਸੇਖੋਂ 416-802-0438। ਮਾਲਟਨ ਦੇ ਵਿੱਚ ਗਹਿਣਿਆਂ ਦਾ ਸ਼ਾਨਦਾਰ ਸ਼ੋਰੂਮ, ਕੰਗਣ, ਕੜੇ, ਝੁਮਕੇ, ਵਾਲੀਆਂ, ਜੜਾਊ ਸੈੱਟ, ਖੂਬਸੂਰਤ ਰੈੱਡ ਰੋਲਸ ਦੀਆਂ ਘੜੀਆਂ, ਡਾਇਮੰਡ ਦੀ ਬੇਸ਼ੁਮਾਰ ਵਣਗੀਰੀ। 905-671-4290 'ਤੇ ਕਾਲ ਕੀਤਾ ਜਾ ਸਕਦਾ ਹੈ। ਮੇਰੇ ਨਾਲ ਕਾਲਰ ਨੇ, ਮੇਰੇ ਖਿਆਲ ਦੇ ਵਿੱਚ ਕੁਝ ਸਵਾਲ ਹੈ ਉਹਨਾਂ ਦੇ, ਉਹ ਸਵਾਲ ਇਸ ਤੋਂ ਪਹਿਲਾਂ ਕਿ ਸਵਾਲ ਕਰਨ, ਚੀਨ ਦੇ ਮੁੱਦੇ ਉੱਤੇ ਕਾਫੀ ਮਾਮਲਾ ਜਿਹੜਾ ਹੈ ਗਰਮਾਇਆ ਹੋਇਆ, ਉਹਦੇ ਬਾਅਦ ਆਪਾਂ ਵਾਈਂਡ ਅਪ ਕਰਾਂਗੇ। ਦੇਖਦੇ ਹਾਂ ਸਾਡੇ ਨਾਲ ਕੌਣ ਨੇ ਕੀ ਕਹਿਣਾ ਚਾਹੁੰਦੇ। ਵੈਲਕਮ ਜੀ। ਸਤਿ ਸ਼੍ਰੀ ਅਕਾਲ ਜੀ ਦਰਬਾਗ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਏਰ ਤੇ ਹੋ? ਠੀਕ ਠਾਕ ਹੋ ਜੀ? ਚੜ੍ਹਦੀ ਕਲਾ, ਕੀ ਸਵਾਲ ਹੈ ਜੀ? ਸਵਾਲ ਇਹ ਹੈ ਜੀ, ਦੇਖਿਆ ਤੁਹਾਡੀ ਸਕਰੀਨ ਤੇ ਤੁਸੀਂ ਜਿਹੜੀਆਂ ਦਿਖਾਈਆਂ, ਉੱਥੇ ਸਿੰਘਾਂ ਦੇ ਕੀ ਹਾਲ ਹੋ ਰਿਹਾ? ਬੜਾ ਦਿਲ ਨੂੰ ਦੁੱਖ ਹੋਇਆ। ਕੀ ਕਰ ਸਕਦੇ ਜੀ, ਬਹੁਤ ਜਾਣੀ ਇਹਨਾਂ ਚੀਜ਼ਾਂ ਨੂੰ ਦੇਖਣ ਵਾਲਿਆਂ ਨੂੰ ਤਾਂ ਬਰਦਾਸ਼ਤ ਕਰਨਾ ਔਖਾ ਹੈ। ਲੋਕਾਂ ਨੂੰ ਪਤਾ ਨੀ ਇਤਿਹਾਸ ਹੀ ਨੀ ਪੜਿਆ ਤੇ ਸਾਨੂੰ ਪਤਾ ਕੀ ਹੋਊਗਾ। ਸਿੱਖਾਂ ਦੇ ਵਿੱਚ ਪਹਿਲਾਂ ਵੀ ਧੜੇਬੰਦੀਆਂ ਨੇ, ਸ਼ੁਰੂ ਤੋਂ ਧੜੇਬੰਦੀਆਂ ਰਹੀਆਂ। ਤਦ ਖਾਲਸਾ ਬੰਦੇ, ਖਾਲਸਾ ਤੋਂ ਬਾਅਦ ਜਿਹੜੀਆਂ ਨੇ ਉਹ ਮਿਸਲਾਂ ਬਣੀਆਂ। ਮਿਸਲਾਂ ਬਣੀਆਂ ਕਿਉਂ ਸਨ? ਉਹ ਮਿਸਲਾਂ ਇਸ ਕਰਕੇ ਬਣੀਆਂ ਸਨ ਕਿ ਸਿੱਖਾਂ ਦੇ ਜਿਹੜੇ ਇੱਕ ਥਾਂ ਤੇ ਪਹਿਲਾਂ ਜਿਹੜੀ ਗੋਲਕ ਹੁੰਦੀ ਸੀ, ਇੱਕ ਥਾਂ ਤੇ ਆਉਂਦੀ ਸੀ ਸਾਰੀ, ਕੋਈ ਦੂਈ ਦਵੈਤ ਨਹੀਂ ਸੀ। ਉਦੋਂ ਕੌਮ ਚੜ੍ਹਦੀ ਕਲਾ ਦੇ ਵਿੱਚ ਸੀ, ਉੱਥੇ ਹੀ ਉਨਾ ਹੀ ਰਸਤ ਤਿਆਰ ਹੋਣਾ, ਛੱਕ ਲੈਣਾ, ਛਕਾ ਲੈਣਾ, ਹੌਲੀ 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 ਸਿੱਖ ਸੰਗਤ ਵੱਧਦੀ ਗਈ। ਮਿਸਲਾਂ ਦਾ ਇਤਿਹਾਸ ਪੜ੍ਹਨਾ ਹੋਵੇ ਤੇ ਫਿਰ ਜਦੋਂ ਡੈਫੀਨੇਟਲੀ ਉਹ ਵੰਡੀਆਂ ਕਰ ਦਿੱਤੀਆਂ ਗਈਆਂ ਵੀ ਤੁਸੀਂ ਇਸ ਦਲ ਦੇ ਪ੍ਰਧਾਨ ਬਣ ਜਾਓ, ਤੁਸੀਂ ਆਹ ਕੰਮ ਸੰਭਾਲੋ, ਤੁਸੀਂ ਆਹ ਕੰਮ ਸੰਭਾਲੋ, ਤੁਸੀਂ ਆਹ ਕੰਮ ਸੰਭਾਲੋ, ਹੈ ਨਾ। ਉਹ ਮਾੜੀ ਮੋਟੀ ਰੰਜਿਸ਼ ਤਾਂ ਹੁੰਦੀ ਸੀ ਪਰ ਕਿਸੇ ਵੇਲੇ ਵੱਧਦੀ ਗਈ। ਤੇ ਉਹ ਜਦੋਂ ਦਰਬਾਰ ਸਾਹਿਬ ਆਉਂਦੇ ਸੀ, ਵੇਖੋ ਜਦੋਂ ਉਹ ਦਰਬਾਰ ਸਾਹਿਬ ਆਉਂਦੇ ਸੀ, ਜਿੱਥੇ ਕੁੱਟ ਕਟਾਪਾ ਹੋ ਰਿਹਾ ਨਾ, ਦਸਤਾਰਾਂ ਲੱਥ ਰਹੀਆਂ ਨੇ, ਇਹਦੋਂ ਥੋੜ੍ਹੀ ਦੂਰ ਹੈ ਤਬੇਲਾ, ਹਾਥੀ ਘੋੜੇ ਰੱਥ ਜਿਹੜੇ ਵੀ ਆਉਂਦੇ ਸਨ, ਉੱਥੇ ਰੋਕ ਕੇ ਆਪਣੇ ਹਥਿਆਰ ਰੱਖ ਕੇ ਮਿਸਲਾਂ ਦੇ ਸਰਦਾਰ ਦਰਬਾਰ ਸਾਹਿਬ ਆਉਂਦੇ ਸੀ ਤੇ ਉੱਥੇ ਬਹਿ ਕੇ ਫਿਰ ਫੈਸਲਾ ਕਰਦੇ ਸਨ ਕਿ ਆਓ ਅੱਜ ਕੌਮ ਨੂੰ ਆਪਣੇ ਸਾਂਝੇ ਦੁਸ਼ਮਣ ਨੂੰ ਖਤਮ ਕਰਨ ਵਾਸਤੇ ਆਪਾਂ ਵਿਚਾਰਾਂ ਕਰਨੀਆਂ ਨੇ। ਇੱਥੇ ਗੁਰੂ ਦੀ ਹਾਜ਼ਰੀ ਦੇ ਵਿੱਚ ਕੋਈ ਤੂੰ ਮੈਂ ਨਹੀਂ ਕਰਨੀ, ਕੋਈ ਆਰਗੂਮੈਂਟ ਨਹੀਂ। ਉੱਥੇ ਸਰਬਸੰਮਤੀ ਦੇ ਨਾਲ ਉਹ ਫੈਸਲਾ ਲੈਂਦੇ ਸਨ। ਇਹੀ ਹੀ ਕਿ ਦੁਸ਼ਮਣ ਇਹਨਾਂ ਦੀ ਏਕਤਾ ਤੋਂ ਜਿਹੜਾ ਥਰ ਥਰ ਕੰਬਦਾ ਸੀ, ਅੱਜ ਵੰਡੀਆਂ ਇੰਨੀਆਂ ਪਾ ਦਿੱਤੀਆਂ ਗਈਆਂ ਨੇ। ਮਾਫ ਕਰਨਾ, ਅੱਜ ਦੋ ਸਿੱਖ ਨਹੀਂ ਆਪਸ ਵਿੱਚ ਗੱਲ ਕਰ ਸਕਦੇ। ਥੈਂਕ ਯੂ ਜੀ। ਦੁਨੀਆ ਇੱਥੇ ਆ ਕੇ ਆਪਣਾ ਮੱਥਾ ਟੇਕਦੀ, ਸਜਦਾ ਸਲਾਮ ਕਰਦੀ ਆ, ਸਾਰੀਆਂ ਜਾਤਾਂ ਸਾਰੀਆਂ ਕੌਮਾਂ ਉੱਥੇ ਜਾ ਕੇ ਇਸ ਚੀਜ਼ ਨੂੰ ਸਲਾਮ ਦੁਆ ਕਰਦੀਆਂ। ਦੇਖੋ ਬੜਾ ਦੁੱਖ ਹੋਇਆ ਦਰਬਾਰ ਜੀ। ਮਿਹਰਬਾਨੀ, ਥੈਂਕ ਯੂ। ਸਾਨੂੰ ਵੀ ਦੁੱਖ ਆ ਜੀ, ਅਸੀਂ ਵੀ ਭਰੇ ਪਪੀਤੇ ਬੈਠੇ ਹੋਏ ਆ। ਕੀ ਕਰੀਏ, ਕਿਹਨੂੰ ਸਵਾਲ ਕਰੀਏ, ਕਿਹਨੂੰ ਆਖੀਏ, ਕਿਹਨੂੰ ਆਖੀਏ, ਕਿਹੜਾ ਆਖੇ ਰਾਣੀ ਨੂੰ ਅੱਗਾ ਢੱਕ, ਬੜੀ ਵੱਡੀ ਗੱਲ ਹੈ। ਚਲੋ ਆਪਾਂ ਇਹ ਤਾਂ ਜਦੋਂ ਕਹਿੰਦੇ ਨੇ ਕਿ ਜੱਬੇ ਦਰੂਸ ਤਾਂ ਹੀ ਹੁੰਦਾ ਜਦੋਂ ਕਿਤੇ ਸੱਟ ਲੱਗਦੀ, ਹਾਂਜੀ, ਜੱਬੇ ਬਾਣ ਲੱਗ ਗਿਓ ਤਾਂ ਬੇਰੋਸ ਜਾਗ ਗਿਓ। ਇਹ ਬਾਣ ਹਰ ਇੱਕ ਸਿੱਖ ਦੇ ਹਿਰਦੇ ਵਿੱਚ ਲੱਗਾ ਹੋਇਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਜੁੜਿਆ ਹੋਊਗਾ ਨਾ, ਕਿਸੇ ਨਾਲ ABC ਧਿਰ ਨਾਲ।
ਤਾਂ ਵੀ ਅਤੇ ਜਿਹੜੇ ਜਥੇਬੰਦੀ ਨਾਲ ਜੁੜਿਆ ਉਹ ਵੀ ਜਿਹੜਾ ਵਾਕਈ ਦਿਲੋਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦਾ ਨਾ ਉਹਦਾ ਅੱਜ ਮਨ ਬੜਾ ਉਦਾਸ ਹੋਊਗਾ, ਪਰ ਹੋਵੇ ਉਹ ਗੁਰੂ ਦਾ ਅਸਲੀ ਸਿੱਖ ਉਹਦਾ ਮਨ ਉਦਾਸ ਹੋਊਗਾ, ਵਿਖਾਵੇ ਵਾਲਿਆਂ ਦਾ ਨਹੀਂ। ਉਹਨਾਂ ਫਿਰ ਐਂ ਚੌੜੇ ਹੋ ਕੇ ਤੁਰੇ ਫਿਰਨਾ। ਸੰਸਦ ਦੇ ਵਿੱਚ ਚੀਨ ਦੇ ਮੁੱਦੇ ਦੇ ਉੱਤੇ ਕਾਫ਼ੀ ਗਹਿਮਾਗਹਿਮੀ ਹੋਈ ਹੈ, ਔਰ ਚੀਨ ਜਿਹੜਾ ਵਾ ਉਹ ਸ਼ਰਾਰਤਾਂ ਲਗਾਤਾਰ ਕਰ ਰਿਹਾ, ਅਖਬਾਰਾਂ ਵੀ ਲਿਖਦੀਆਂ ਆ ਰਹੀਆਂ ਨੇ। ਉਹਨੇ ਆਪਣਾ ਅਸਲਾ ਬਰੂਦ ਜਿਹੜੀ ਸੈਨਾ ਕਾਫ਼ੀ ਇਕੱਠੀ ਕਰ ਲਈ ਹੈ। ਰਾਜਨਾਥ ਸਿੰਘ ਉਹਨਾਂ ਨੇ ਕਾਫ਼ੀ ਕਰੜਾ ਜਵਾਬ ਦਿੱਤਾ ਅਤੇ ਕਾਂਗਰਸ ਨੇ ਇਸ ਸੰਦਰਭ 'ਚ ਬਾਈਕਾਟ ਕੀਤਾ। ਕੀ ਕਹਿਣਾ ਚਾਹੋ? ਚਾਵਲਾ ਸਾਹਿਬ, ਰਾਜਨਾਥ ਸਿੰਘ ਸੰਸਦ ਵਿੱਚ ਪਹਿਲੀ ਵਾਰੀ ਜਿਹੜਾ ਬੋਲੇ ਆ, ਉਸ ਤੋਂ ਬਾਅਦ ਜਿਹੜਾ ਕਿ ਇਹ ਚੀਨ ਜੋ ਕਰ ਰਿਹਾ, ਪਹਿਲਾਂ ਇੱਕ ਵਾਰੀ ਜਾਣ ਦਿੱਤਾ ਸੀ ਉਹਨਾਂ ਨੇ ਵੀ ਹਾਂ ਸਾਡੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਉਹਨਾਂ ਨੇ, ਰਾਜਨਾਥ ਨੇ, ਪਰ ਉਹ ਦੱਬ ਕੇ ਰਹਿ ਗਿਆ ਸੀ, ਇੰਨਾ ਮੀਡੀਆ ਨੇ ਚੁੱਕਿਆ ਨਹੀਂ ਸੀਗਾ, ਕਿਉਂਕਿ ਉਸ ਦੇ ਨਾਲ ਉਹਦੀ ਭਰਪਾਈ ਕਰਨ ਵਾਲਾ ਬਿਆਨ ਆ ਗਿਆ ਸੀਗਾ ਗ੍ਰਹਿ ਮੰਤਰੀ ਦਾ, ਵੀ ਸਾਡੀ ਇੱਕ ਵੀ ਨਾਲੇ ਪ੍ਰਧਾਨ ਮੰਤਰੀ ਸਾਡੇ ਵੀ ਇੱਕ ਵੀ ਇਸ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਜੀ ਨੇ। ਪਰ ਆਮ ਤੌਰ ਤੇ ਜਿਹੜਾ ਕਿ ਲਦਾਖ ਵਾਲੇ ਬੰਦੇ ਹੈਗੇ ਆ, ਦਾ ਹਿੰਦੂ ਅਖਬਾਰ ਨੇ ਵੀ ਕਹਿ ਤਾ ਕਿ ਕਾਫੀ ਬਹੁਤ ਵੱਡਾ ਜਿਹੜਾ ਕਬਜ਼ਾ ਉੱਥੇ ਸਾਡਾ ਹੋਇਆ, ਮਤਲਬ ਹੋਇਆ ਜੀ, 1,000 ਕਿਲੋਮੀਟਰ ਤੱਕ ਵੀ ਕਿਹਾ ਹਿੰਦੂ ਨੇ, ਦਾ ਹਿੰਦੂ ਦੇ ਵਿੱਚ ਰਿਪੋਰਟ ਲੱਗੀ ਸੀ। ਪਰ ਰਾਜਨਾਥ ਸਿੰਘ ਹੁਣ ਇਹ ਗੱਲ ਕਹਿੰਦੇ ਆ ਕਿ 29-30 ਅਗਸਤ ਨੂੰ, ਮਤਲਬ 29-30 ਅਗਸਤ ਨੂੰ, ਅੱਜ 15 ਤਰੀਕ ਹੋ ਗਈ ਹੈ ਮੈਂ ਕਹਿ, ਤੇ ਤੁਹਾਡੀ 14 ਹੋ ਗਈ, ਸਾਡੀ 15 ਹੋ ਗਈ ਹੈ, 15 ਤਰੀਕ ਦੇ ਤੱਕ, 15 ਅਕਤੂਬਰ ਤੱਕ ਕੋਈ ਵੀ ਗੱਲ ਨਹੀਂ ਕੀਤੀ ਕੇਂਦਰ ਸਰਕਾਰ ਨੇ। 29-30 ਅਗਸਤ ਨੂੰ ਦੁਬਾਰਾ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕੇਂਦਰ ਸਰਕਾਰ ਨੇ ਇਸ ਮਾਮਲੇ ਤੇ ਕੋਈ ਆਵਾਜ਼ ਨਹੀਂ ਕੱਢੀ ਸੀ ਬਾਹਰ ਵੀ, ਹਾਂ ਸਾਡੇ ਦੇਸ਼ ਦੇ ਵਿੱਚ ਮੁੜ ਕੇ ਫਿਰ ਚੀਨ ਘੁਸਪੈਠ ਕਰ ਰਿਹਾ। ਉਹਨਾਂ ਨੇ ਸੰਸਦ ਵਿੱਚ ਮੰਨਿਆ ਕਿ 29-30 ਅਗਸਤ ਨੂੰ ਦੁਬਾਰਾ ਫਿਰ ਉਹਨਾਂ ਨੇ ਉੱਥੇ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੀ ਸੈਨਾ ਜਿਹੜੀ ਸੀਗੀ ਉਹ ਸਤਰਕ ਸੀਗੀ, ਇਸ ਕਰਕੇ ਉਸ ਨੇ ਚੀਨ ਦੇ ਜਿਹੜੇ ਆਰਮੀ ਸੀ ਉਹਨੂੰ ਭਜਾ ਤਾ ਉੱਥੋਂ। ਤੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਚੀਨ ਹੈਗੀ ਆ, 1993 ਸਿਰ ਜੋ 96-10 ਸਮਝੌਤਾ ਜੋ ਹੋਇਆ ਸੀ ਚੀਨ ਦੇ ਨਾਲ, ਸੈਨਾ ਜਿਹੜੀ ਉਹ ਹੁੰਦੀ ਆ, ਉਹਦੇ ਹੱਦ ਵੱਡੀ ਹੁੰਦੀ ਆ, ਜੋ ਹੱਦ ਹੁੰਦੀ ਆ, LAC ਹੁੰਦੀ ਆ, ਲੈਨ ਆਫ ਐਕਚੁਅਲ ਕੰਟਰੋਲ ਵੀ ਹੁੰਦੀ ਆ, ਉਸ ਮੁੱਦੇ ਦੇ ਸਮਝੌਤਾ ਹੋਇਆ ਸੀਗਾ, ਉਹ ਉਸ ਉੱਤੇ ਚੀਨ ਨਹੀਂ ਰਿਹਾ, ਖੜ ਨਹੀਂ ਰਿਹਾ, ਉਹ ਭੱਜ ਰਿਹਾ ਹੈਗਾ। ਉਹ ਕਹਿੰਦਾ ਵੀ ਚੀਨ ਜਿਹੜੀ ਹੈਗੀ ਆ, ਜ਼ਬਰਦਸਤ ਤਰੀਕੇ ਨਾਲ ਆਪਣਾ ਉੱਥੇ ਹੱਕ ਜਮਾਉਣਾ ਚਾਹੁੰਦਾ। ਉਹ ਕਹਿੰਦਾ ਵੀ 1,000 ਕਿਲੋਮੀਟਰ ਜਿਹੜੀ ਜਗ੍ਹਾ ਵਰਗ ਕਿਲੋਮੀਟਰ, ਮੇਰੇ ਖਿਆਲ 9,000 ਵਰਗ ਕਿਲੋਮੀਟਰ ਕਹੀ ਹੈ ਗੱਲ ਨੂੰ, 9,000 ਵਰਗ ਕਿਲੋਮੀਟਰ ਤੱਕ ਅਰੁਣਾਚਲ ਪ੍ਰਦੇਸ਼ ਤੱਕ ਜ਼ਮੀਨ ਜਿਹੜੀ ਹੈਗੀ ਆ ਉਹ ਚੀਨ ਦੀ ਹੈਗੀ ਆ, ਚੀਨ ਇਹ ਦਾਅਵਾ ਕਰਿਆ ਕਿ ਮੰਨ ਲਈਏ ਆਪਾਂ, ਮਤਲਬ ਬੜੇ ਵੱਡੇ ਪੱਧਰ ਤੇ ਇਹ ਗੱਲ ਸੰਸਦ ਵਿੱਚ ਰਾਜਨਾਥ ਨੇ ਆਖੀ ਆ। ਪਰ ਇਹ ਇੱਥੇ ਕਾਂਗਰਸ ਜਦੋਂ ਬੋਲਣ ਲੱਗੀ, ਕਾਂਗਰਸ ਦੇ ਆਗੂ ਜਿਹੜੇ ਸੰਸਦ ਵਿੱਚ ਬੋਲਣ ਲੱਗੇ ਮੈਂਬਰ ਪਾਰਲੀਮੈਂਟ, ਤਾਂ ਉਹਨਾਂ ਨੂੰ ਬੋਲ ਨਹੀਂ ਦਿੱਤਾ ਗਿਆ, ਉੱਥੇ ਦੂਰ ਰੱਖਿਆ ਗਿਆ ਉਹਨਾਂ ਨੂੰ। ਉਹ ਕਹਿਣਾ ਚਾਹੁੰਦੇ ਸੀਗੇ ਕਿ ਤੁਸੀਂ ਝੂਠ ਕਿਉਂ ਬੋਲ ਰਹੇ ਹੋ, ਤੁਸੀਂ ਜੋ ਬਾਹਰ ਆ ਕੇ ਇਹਨਾਂ ਕਿਹਾ ਕਿ ਅਸੀਂ ਉਹਨਾਂ ਝੂਠ ਦਾ ਪਰਦਾ ਫਾਸ਼ ਕਰਾਂਗੇ ਨਾ ਸੰਸਦ ਦੇ ਵਿੱਚ, ਝੂਠ ਕਿਉਂ ਬੋਲ ਰਹੇ ਹੋ ਤੁਸੀਂ ਚੀਨ ਦੇ ਵਿੱਚ ਜੋ ਕੁਛ ਵਾਪਰ ਰਿਹਾ, ਜੋ ਸਾਡ ਵਿੱਚ ਜੋ ਵਾਪਰ ਰਿਹਾ, ਸਹੀ ਗੱਲ ਦੱਸੋ, ਭਾਰਤ ਤੁਹਾਡੇ ਨਾਲ ਆ, ਦੇਸ਼ ਤੁਹਾਡੇ ਨਾਲ ਆ। ਤੇ ਪਰ ਉਹਦੀ ਗੱਲ ਮੰਨੀ ਨਹੀਂ ਗਈ, ਇਸ ਕਰਕੇ ਕਾਂਗਰਸ ਵਾਕ ਆਊਟ ਕਰ ਗਈ ਤੇ ਬਾਹਰ ਚਲੀ ਗਈ। ਜਦੋਂ ਸਾਡੀ ਗੱਲ ਵੀ ਸੁਣ ਰਿਹਾ ਸੀ ਤਾਂ ਇੱਥੇ ਰਹਿਣ ਦਾ ਵੀ ਕੀ ਫਾਇਦਾ ਫਿਰ ਚੱਲਦਾ। ਕੰਗਣਾ ਰਣੌਤ ਅਤੇ ਜਯਾ ਬੱਚਨ ਹੁਣ ਆਹਮੋ ਸਾਹਮਣੇ ਆ ਗਈਆਂ ਨੇ, ਹੁਣ ਜਿਹੜੀ ਹੈ ਸਿਆਸਤ ਵੀ ਭਖੂਗੀ ਅਤੇ ਟਸਕਾਰੇ ਲੈਣ ਵਾਲਿਆਂ ਵਾਸਤੇ ਸੋਸ਼ਲ ਨੈਟਵਰਕ ਮੀਡੀਆ ਦਾ ਮੰਚ ਵੀ ਭਖੂਗਾ, ਅਤੇ ਭਾਰਤ ਦਾ ਜਿਹੜਾ ਮੀਡੀਆ ਉਹਨੂੰ ਵੀ ਇੱਕ ਜਿਹੜਾ ਹੈ ਟੌਪਿਕ ਹੋਰ ਮਿਲ ਗਿਆ। ਜਯਾ ਬੱਚਨ ਨੇ ਕਿਹਾ ਕਿ ਜਿਸ ਥਾਲੀ ਦੇ ਵਿੱਚ ਗਾਈਏ ਉਹਦੇ ਵਿੱਚ ਛੇਕ ਨਹੀਂ ਕਰੀਦਾ। ਹਾਂਜੀ, ਔਰ ਕੰਗਣਾ ਨੇ ਵੀ ਜਵਾਬ ਦਿੱਤਾ, ਔਰ ਕੰਗਣਾ ਦਾ ਝੂਠ ਆਇਆ ਸਾਹਮਣੇ, ਕੰਗਣਾ ਰਣੌਤ। ਹਾਂਜੀ, ਮੋਹਾਲੀ ਵਿੱਚ ਪੂਰੀ ਐਨ ਚੋਟੀ ਦੀ ਫੋਰਸ ਦੇ ਨਾਲ ਹੈ। ਹੁਣ ਵੇਖੋ, ਜਿਵੇਂ ਸਮਿਤ ਸੈਣੀ ਕੱਲ੍ਹ ਤੱਕ ਲੱਭਦਾ ਨਹੀਂ ਸੀ, ਅੱਜ ਬਾਗੀਆਂ ਪਾਉਂਦੇ ਫਿਰਦਾ ਹੋਣਾ, ਉਹੀ ਸਿਕਿਉਰਿਟੀ ਨਾਲ ਹੋਣੀ ਹੈ। ਹਾਂਜੀ, ਯਾਰਾਂ ਨੂੰ ਕੋਈ ਮੌਜ ਨਹੀਂ, ਅੱਜ ਲੱਭ ਵੀ ਪੈਣਾ, ਅੱਜ ਸਿਕਿਉਰਿਟੀ ਵੀ ਨਾਲ ਹੋ ਜਾਣੀ ਹੈ। ਇਹ ਕੀ ਕਹਿਣਾ ਚਾਹੋਗੇ? ਕੰਗਣਾ ਦੀ ਗੱਲ ਜਿਹੜੀ ਹੈਗੀ ਆ, ਕਰਨੀ ਪੈਂਦੀ ਹੈ, ਮਜ਼ਬੂਰੀ ਹੈ ਸਾਨੂੰ। ਤੇ ਪਰ ਕੰਗਣਾ ਤੋਂ ਵੱਡਾ ਮੁੱਦਾ ਜਿਹੜਾ ਹੋਰ ਬਹੁਤ ਸਾਰੇ ਹੈਗੇ ਆ, ਜਿਹੜੇ ਕਿ ਮੀਡੀਆ ਦਿਖਾ ਰਿਹਾ ਹੈਗਾ, ਜਿਹੜਾ ਭਾਰਤੀ ਮੀਡੀਆ ਹੈਗਾ। ਚਲੋ ਆਪਾਂ ਨਾ ਇੱਥੇ ਇਸ ਮੀਡੀਆ ਦੇ ਵਿੱਚ ਬਹੁਤ ਗੱਲਾਂ ਕਰਦੇ ਸਾਨੂੰ ਅੱਜ ਦਾ ਜੀ, ਉੱਥੇ ਵੇਖਿਆ ਜਾਵੇ ਸਭ ਤੋਂ ਵੱਡਾ ਮੁੱਦਾ ਜਿਹੜਾ, ਜੇ ਵੇਖਿਆ ਜਾਵੇ ਆਲ ਓਵਰ, ਜਿਹਦੀ ਆਪਾਂ ਰਾਤੀ ਵੀ ਗੱਲ ਕੀਤੀ, ਤਿੰਨਾਂ ਪੱਤਰਕਾਰਾਂ ਨਾਲ ਮੈਂ ਗੱਲ ਕੀਤੀ ਤੁਹਾਡੇ ਨਾਲ ਵੀ, ਅਮਨ ਜੀ ਨੇ ਖਬਰਾਂ ਦੇ ਵਿੱਚ ਐਂ ਪੂਰੀ ਤਹਿ ਲਾਈ ਆਰਡੀਨੈਂਸ ਬਾਰੇ। ਹਾਂਜੀ, 4 ਘੰਟੇ ਦੇ ਵਿੱਚ ਡੇਢ ਘੰਟਾ ਲਗਭਗ 1.5-2 ਘੰਟਾ ਸਾਡੀ ਇਸ ਵਿਸ਼ੇ 'ਤੇ ਗੱਲ ਹੋਈ। ਹਾਂਜੀ, ਇਸ ਵਿਸ਼ੇ 'ਤੇ ਹੁਣ ਮਸਲਾ ਕੀ ਹੈ? ਮਸਲਾ ਇਹ ਹੈ ਕਿ ਜੇ ਲਾਂਤ ਪਾਉਣੀ ਹੋਵੇ ਤਾਂ ਜੂਥ ਨੂੰ ਪਾਈ ਜਾ ਸਕਦੀ ਹੈ। ਜੂਥ ਜਿਹੜਾ ਵਾ ਕਿੱਧਰ ਨੂੰ ਤੁਰ ਪਿਆ ਜਾਂ ਤੋਰ ਦਿੱਤਾ ਗਿਆ ਇੱਕ ਸਾਜਿਸ਼ ਦੇ ਤਹਿਤ, ਜਿਹਨੇ ਮੁੱਦਾ ਉਠਾਉਣਾ ਜਾਂ
ਯੂਥ ਨੂੰ ਤਾਂ ਇੱਕ ਬਾਹਰ ਵਾਸਤੇ ਰਸਤਾ ਚਾਹੀਦਾ, ਜਿਸ ਤਰੀਕੇ ਨਾਲ ਮਰਜ਼ੀ ਆਈਲੈਟ ਕਰਕੇ ਬਾਹਰ ਭੱਜਣਾ, ਉਹਨਾਂ ਨੂੰ ਤਾਂ ਉੱਥੋਂ ਦੀ ਖੇਤੀ ਦੇ ਨਾਲ ਕੋਈ ਲੈਣ ਦੇਣ ਨਹੀਂ। ਜੇ ਹੋਵੇ ਤਾਂ ਅੱਜ ਬਜ਼ੁਰਗ ਨਾ ਪਗਰ ਲਾਉਂਦੇ ਫਿਰਨ, ਯੂਥ ਆਵੇ, ਹਾਂਜੀ, ਜਿਹਨੂੰ ਪਤਾ ਕਿ ਸਾਡੀ ਧਰਤੀ ਹੈ, ਸਾਡੀ ਜਿਹੜੀ ਸਾਡੇ ਜਿਹੜੇ ਹੱਕ ਨੇ ਉਹਨਾਂ ਹੱਕਾਂ ਦੀ ਖਾਤਰ ਨਿਕਲੇ। ਉਹ ਤਾਂ ਲੜਦਾ ਪਿਆ ਮੂਸੇਵਾਲ ਵਾਸਤੇ ਅਤੇ ਬੱਬੂ ਵਾਸਤੇ, ਹੈਂ, ਉਹਨਾਂ ਨੇ ਤਾਂ ਤਲਵਾਰਾਂ ਕੱਢੀਆਂ ਨੇ ਉੱਥੇ ਅਤੇ ਇੱਥੇ। ਮਤਲਬ ਵੇਖਿਆ ਜਾਵੇ ਤਾਂ ਜੇ ਅਸੀਂ ਦੋ ਘੰਟੇ ਲਾ ਦਿੱਤੇ ਤਾਂ ਇੱਕ ਵੀ ਇਹੋ ਜਿਹੀ ਸੁਹਿਰਦ ਨੌਜਵਾਨ ਦੀ ਕਾਲ ਨਹੀਂ ਆਈ ਕਿ ਯਾਰ ਤੁਸੀਂ ਬਹੁਤ ਵਧੀਆ ਕੰਮ ਕਰਦੇ ਪਏ ਹੋ, ਹੈ ਨਾ। ਅਤੇ ਫਿਰ ਥਾਲੀ 'ਚ ਤਾਂ ਉਹੀ ਰੱਖ ਕੇ ਲੈ ਕੇ ਜਾਊਗੀ ਨਾ ਜੋ ਕੁਝ ਵਿੱਚ ਵਿਕਦਾ, ਮੀਡੀਆ ਤਾਂ ਉਹੀ ਵੇਚੂਗਾ ਜੀ। ਹਾਂਜੀ ਪਲੀਜ਼, ਜੋ ਵੇਖ ਰਹੇ ਹਾਂ ਫਿਰ ਵੀ ਆਪਾਂ ਵਧੀਆ ਕੰਮ ਕਰ ਰਹੇ ਹਾਂ, ਫਿਰ ਵੀ ਆਪਣਾ ਜਿਹੜਾ ਕਿ ਮੰਚ ਹੈਗਾ ਹੈ, ਫਿਰ ਵੀ ਕਾਫੀ ਕੁਝ ਅੱਛਾ ਕਰ ਰਹੇ ਹਾਂ। ਕੰਗਣਾ ਰਣੌਤ ਦੇ ਮੁੱਦੇ 'ਤੇ ਤਾਂ ਨਹੀਂ ਖੈਰ ਨਾਂ ਲਿਆ ਉਹਨੇ, ਜਯਾ ਬੱਚਨ ਸਮਾਜਵਾਦੀ ਪਾਰਟੀ ਮੈਂਬਰ ਸੰਸਦ ਮੈਂਬਰ ਹੈਗੀ ਹੈ ਅਤੇ ਅਮਿਤਾਭ ਬੱਚਨ ਦੀ ਧਰਮ ਪਤਨੀ, ਉਹਨਾਂ ਨੇ ਸੰਸਦ ਦੇ ਵਿੱਚ ਬੋਲਦਿਆਂ ਇਹ ਗੱਲ ਕੀਤੀ ਹੈ ਕਿ ਇੰਡਸਟਰੀ ਦੇ, ਫਿਲਮ ਇੰਡਸਟਰੀ ਦੇ ਨਾਂ 'ਤੇ ਕਮਾਉਣ ਵਾਲੇ ਬੰਦੇ ਇਸ ਨੂੰ ਹੁਣ ਗਟਰ ਦੱਸ ਰਹੇ ਆ, ਗਟਰ ਕਹਿ ਰਹੇ ਨੇ। ਇਹ ਮੈਨੂੰ ਉਮੀਦ ਨਹੀਂ ਸੀਗੀ, ਇਹੋ ਜਿਹੀ ਭਾਸ਼ਾ ਦਾ ਇਸਤੇਮਾਲ ਕਰਨ ਤੋਂ ਸਰਕਾਰਾਂ ਰੋਕਣ ਇਹਨਾਂ ਲੋਕਾਂ ਨੂੰ ਜਿਹੜੇ ਇਹ ਏਦਾਂ ਕਰ ਰਹੇ। ਜੋ ਥਾਲੀ ਵਿੱਚ ਖਾਂਦੇ ਆ ਉਹ ਥਾਲੀ ਵਿੱਚ ਛੇਦ ਕਰਨ ਲੱਗੇ ਹੋਏ ਆ ਇਹ ਲੋਕ। ਵੇਖੋ ਗੱਲ ਗੱਲ ਆ ਕਿ ਬੀਬੀ ਜਯਾ ਬੱਚਨ ਉਸ ਸਮੇਂ ਦੀ ਸਟਾਰ ਹੈ, ਉਸ ਵਕਤ ਉਹਨੂੰ ਜਿਹੜੀਆਂ ਪੌੜੀਆਂ ਚੜ੍ਹਨ ਦੇ ਵਿੱਚ ਇੰਨੀ ਮੁਸ਼ਕਲ ਨਹੀਂ ਆਈ। ਇੱਕ ਤਾਂ ਅਮਿਤਾਭ ਬੱਚਨ ਸੁਪਰ ਸਟਾਰ, ਉਹਦੀਆਂ ਫਿਲਮਾਂ ਉਸ ਵਕਤ ਚੱਲ ਪਈਆਂ। ਆਪਣੇ ਹਸਬੈਂਡ ਨੂੰ ਪੁੱਛੋ ਕਿ ਤੁਹਾਨੂੰ ਆਡੀਓ ਉਹਦੀ ਜਿਹੜੀ ਆ ਰੇਡੀਓ ਦੇ ਹੋਸ ਦੇ ਤੌਰ 'ਤੇ ਹਾਇਰ ਕੀਤਾ ਗਿਆ, ਸ਼ਾਇਦ ਇਹੋ ਜਿਹੀ ਗੱਲ ਪੜ੍ਹੀ ਸੀਗਾ ਜੀ। ਅਤੇ ਫਿਰ ਉਹ ਉਹੀ ਹੈ ਚਿਮਚੇ ਥਾਲੀਆਂ ਮਿਲ ਗਈਆਂ। ਹਾਂਜੀ, ਚੱਲਿਆ ਚਾਹੇ ਨਹੀਂ ਚੱਲਿਆ ਗੱਲ ਵੱਖਰੀ ਹੈ। ਸੁਪਰ ਸਟਾਰ ਤੇਰੇ ਘਰ ਨੂੰ ਆ ਗਿਆ, ਆਪਣੀ ਨੂੰਹ ਨੂੰ ਪੁੱਛ ਕੇ ਵੇਖ ਲਾ, ਸੱਚ ਬੋਲਣ ਲੱਗ ਪਈ ਉਹ ਤੇ ਐਨ ਗਟਰ ਤੋਂ ਵੀ ਬੁਰਾ ਹਾਲ ਹੋ ਜੂ। ਕੰਗਣਾ ਰਣੌਤ ਨੇ ਜੋ ਕੁਝ ਬੋਲਿਆ ਇੰਡਸਟਰੀ ਦੇ ਵਿੱਚ, ਉਹ ਚੱਲਿਆ ਸੀ ਨਾ ਮੀ, ਹੈਨਾ, ਮੀ ਟੂ ਚੱਲਿਆ ਸੀ। ਅਤੇ ਮੀ ਟੂ ਦੇ ਵਿੱਚ ਦੁਨੀਆ ਭਰ ਦੇ ਵਿੱਚ ਇਸ ਗਟਰ ਦੀ ਜਿਹੜੀ ਸੀਗੀ ਉਹ ਸਫਾਈ ਕਰਨ ਵਾਸਤੇ ਬੀਬੀਆਂ ਬਾਹਰ ਆਈਆਂ ਸੀ, ਬੰਦੇ ਵੀ ਬਾਹਰ ਆਏ ਸੀ। ਆ ਗੱਲ ਠੀਕ ਆ ਕਿ ਕੰਗਣਾ ਨੇ ਖੁੱਲ੍ਹ ਕੇ ਬੋਲ ਦਿੱਤਾ, ਹੁਣ ਖੁੱਲ੍ਹ ਕੇ ਬੋਲਣ ਮਗਰ ਕੰਗਣਾ ਦੀ ਗੱਲ ਕਹੀ ਨਾ, ਜੇਕਰ ਤੇਰਾ ਬੱਚਾ ਲੜਕਾ ਨਾ ਉਹਦੇ ਰਸੇ ਦੇ ਉੱਪਰ ਤਾਂ ਤੈਨੂੰ ਪਤਾ ਲੱਗਦਾ ਉਹਨੇ ਗੱਲ, ਦੋਵੇਂ ਧਿਰਾਂ ਜਿਹੜੀਆਂ ਹੈਗੀਆਂ ਪੂਰੀ ਤਰ੍ਹਾਂ ਉਗਰ ਹੈਗੀਆਂ ਨੇ ਜੀ। ਉਹ ਵੀ ਤੇ ਨਾਲ ਇੱਕ ਕ੍ਰਿਸ਼ਨ ਹੈਗਾ ਉੱਥੇ ਮੈਂਬਰ ਪਾਰਲੀਮੈਂਟ, ਉਹਨੇ ਵੀ ਜਯਾ ਬੱਚਨ ਨੂੰ ਆੜੇ ਹੱਥੀ ਲਿਆ ਹੈਗਾ ਜੀ ਜੀ। ਉਹ ਵੀ ਕਹਿੰਦੀ ਹੈ ਵੀ ਜਯਾ ਬੱਚਨ ਜਿਹੜੀ ਹੈਗੀ ਆ ਉਹ ਸਹੀ ਤਰੀਕੇ ਨਾਲ ਮੁੰਬਈ ਦਾ ਦ੍ਰਿਸ਼ ਪੇਸ਼ ਨਹੀਂ ਕਰਦੀ, ਪਰ ਜਯਾ ਬੱਚਨ ਕਹਿੰਦੀ ਹੈ ਇੰਡਸਟਰੀ ਨੂੰ ਤੁਸੀਂ ਇੱਦਾਂ ਬਦਨਾਮ ਨਾ ਕਰੋ। ਮੈਨੂੰ ਇਹ ਨੀ ਲੱਗਦਾ ਕਿ ਉਧਰ ਬੀਬੀ ਡਰੀਮ ਗਰਲ ਬੋਲੂਗੀ, ਅਜੇ ਬੜਾ ਕੁਝ ਹੈਗਾ। ਭਾਜਪਾ ਦੀ ਸਾਂਸਦ ਰੇਖਾ ਜੀ ਵੀ ਹੈਗੇ ਨੇ, ਹੋਰ ਬੜੇ ਨੇ, ਅਜੇ ਤਾਂ ਵੇਖੋ ਕੀ ਸਿੰਘ ਫਸਦਾ। ਅਜੇ ਤਾਂ ਪੱਤਰਕਾਰਾਂ ਦੇ ਜਦੋਂ ਸਾਹਮਣੇ ਆਉਣਗੇ ਉਹਨਾਂ ਨੇ ਪੁੱਛਣਾ ਹੀ ਪੁੱਛਣਾ, ਜਦੋਂ ਮਾਈਕ ਅੱਗੇ ਲਾਇਆ ਕੁਛ ਨਾ, ਨੋ ਕਮੈਂਟ ਕਰਕੇ ਵੀ ਫਸਣਗੇ, ਜੇ ਕਮੈਂਟ ਕਰਨਗੇ ਤਾਂ ਵੀ ਫਸਣਗੇ। ਉਹ ਆ ਗਿਆ ਨਾ, ਹਾਂਜੀ, ਮੂੰਹ 'ਚ ਕੋੜ ਕਿੱਡੀ ਵਾਲੀ ਗੱਲ ਆ, ਐਵੇਂ ਛੱਡਦਾ ਤਾਂ ਵੀ ਕੋੜਾ ਨਹੀਂ ਛੱਡਦਾ ਤੇ ਹਮੀ। ਸੋ ਮਸਲਾ ਇਹ ਹੈ ਕਿ ਇਹਨਾਂ ਦੇ ਵਿੱਚ ਆਪਸ ਵਿੱਚ ਜਿਹੜੇ ਹੁਣ ਸਿੰਘ ਫਸੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਬਣਦਾ। ਬਹੁਤ ਬਹੁਤ ਸ਼ੁਕਰੀਆ, ਰਾਤ ਨੂੰ ਮਿਲਦੇ ਹਾਂ ਜੀ। ਥੈਂਕ ਯੂ ਵੈਰੀ ਮੱਚ ਗੀਤਾ ਸਾਹਿਬ, ਧੰਨਵਾਦ। ਥੈਂਕ ਯੂ। ਦੋਸਤੋ, ਇਸ ਤੋਂ ਪਹਿਲਾਂ ਕਿ ਅਸੀਂ ਅਗਲੀ ਕਾਲ ਲਈਏ, ਤੁਸੀਂ ਕੋਈ ਵਪਾਰ ਰੰਗਲਾ ਪੰਜਾਬ ਦੇ ਇਸ ਮੰਚ ਰਾਹੀਂ ਸਾਂਝਾ ਕਰਨਾ ਹੋਵੇ, ਸਾਨੂੰ ਖੁਸ਼ੀ ਹੋਵੇਗੀ। ਨਾਲ ਦੀ ਨਾਲ ਟੈਲੀਵਿਜ਼ਨ ਜੋ ਵੀ ਜਿੰਨੀ ਵੱਡੀ ਤਾਦਾਦ ਦੇ ਵਿੱਚ ਜੋ ਅਸੀਂ ਉਮੀਦ ਕੀਤੀ ਸੀ ਉਦੋਂ ਹਜ਼ਾਰਾਂ ਗੁਣਾ ਵੱਧ ਸਾਨੂੰ ਜਿਹੜਾ ਹੈ ਰਿਸਪੋਂਸ ਮਿਲਿਆ ਹੈ ਸਾਡੇ ਜਿਹੜੇ ਦਰਸ਼ਕਾਂ ਵੱਲੋਂ, ਜਿਹੜੇ ਜਿਨ੍ਹਾਂ ਨੇ ਘਰ ਘਰ ਦੇ ਵਿੱਚ ਇਸ ਵਕਤ ਵੀ ਆਉਣ ਕਰਕੇ ਸਾਨੂੰ ਦੇਖ ਰਹੇ ਨੇ, ਉਹਨਾਂ ਤੱਕ ਤੁਹਾਡੀ ਆਵਾਜ਼ ਪਹੁੰਚ ਸਕਦੀ ਹੈ ਕਮਰਸ਼ਲ ਦੇ ਥਰੂ। ਰੇਡੀਓ ਦੇ ਪ੍ਰੋਗਰਾਮ ਤਾਂ 1997 ਤੋਂ ਚੱਲਦੀ ਆ ਰਹੀ ਹੈ, ਸੋ ਤੁਸੀਂ ਆਪਣੇ ਐਡਵਰਟਾਈਜ਼ਮੈਂਟ ਬੁੱਕ ਕਰਨੇ ਹੋਣ ਸਾਡੇ ਇਸ ਮੰਚ ਰਾਹੀਂ ਰੇਡੀਓ ਟੈਲੀਵਿਜ਼ਨ ਦੇ ਰਾਹੀਂ ਸੱਤੇ ਦਿਨ ਜਾਂ ਸਵੇਰੇ ਜਾਂ ਰਾਤ ਨੂੰ ਪੈਕੇਜ ਡੀਲ ਲੈਣ ਵਾਸਤੇ ਮੇਰਾ ਨੰਬਰ ਹੈ 4167167794, 416-716-7796। ਮਾਲਟਨ ਦੇ ਵਿੱਚ ਗਹਿਣੇ ਦਾ ਸ਼ਾਨਦਾਰ ਸ਼ੋਰੂਮ, ਅਸ਼ੋਕ ਜ਼ਿਲ੍ਹਾ, 905-6574-4490। ਮਦਰ ਇੰਡੀਆ ਹਰਬਲ ਹੇਅਰ ਸ਼ੈਂਪੂ ਹੈ ਜੋ ਸਿਰਫ 7 ਮਿੰਟ ਤੁਹਾਡੇ ਲੈਂਦਾ ਨਹਾਉਣ ਤੋਂ ਪਹਿਲਾਂ, 7 ਮਿੰਟ ਤੁਸੀਂ ਐਕਸਟਰਾ ਕੱਢਣੇ ਨੇ, ਉੱਦਾਂ ਇਹ ਜੇ ਆਪਾਂ ਹੇਅਰ ਕਰਲ ਕਰਨਾ ਹੋਵੇ ਤਾਂ ਘੰਟਾ ਕਿਤੇ ਨਹੀਂ ਗਿਆ। ਹਾਂਜੀ, ਬਿਜ਼ੀ ਇਸ ਲਾਈਫ ਦੇ ਵਿੱਚ ਸਿਰਫ 7 ਮਿੰਟਾਂ ਦੇ ਵਿੱਚ ਨਾ ਤਾਂ ਕੋਈ ਬੂ ਆਉਣੀ ਹੈ, ਨਾ ਇਹਦੇ ਵਿੱਚ ਕੋਈ ਕੈਮੀਕਲ ਹੈ, ਨਾ ਅਮੋਨੀ ਹੈ, ਚਮੜੀ ਉੱਤੇ ਦਾਗ ਨਹੀਂ, ਕੰਧ ਕਾਲੀ ਪੀਲੀ ਨਹੀਂ ਹੁੰਦੀ, ਟੱਬ ਕਾਲੇ ਪੀਲੇ ਨਹੀਂ ਹੁੰਦੇ, ਪਲੱਸ 1 ਮਹੀਨੇ ਤੱਕ ਕਲਰ ਰਹਿੰਦਾ ਵੀ ਹੈ ਅਤੇ ਜੈਤੂਨ ਦੇ ਤੇਲ ਦੇ ਨਾਲ ਬਣਿਆ। ਰਮਾ ਗਿੱਲ ਨੂੰ ਤੁਸੀਂ ਕਾਲ ਕਰ ਸਕਦੇ ਹੋ, ਡਿਲੀਵਰੀ ਜਿੱਥੇ ਤੁਸੀਂ ਜਾਓ ਉੱਥੇ ਪਹੁੰਚ ਜਾਵੇਗੀ। 519-569
9282। मेरे नाल इस वक्त हाजिर ने सरदार शेर जंग सिंह जी राणा, उन्होंने नाल गलबात करते हैं। राणा जी वेलकम जी, आए नू सत श्री अकाल। चावला साहब मेरे वालों भी तुहानू ते अपने सारे लिसनर्स नू प्यार भरी सत श्री अकाल। सितंबर मंथ चल रहा है, लाइफ इंश्योरेंस अवेयरनेस मंथ होने करके कनेडा की बहुत ही एक वड्डी कंपनी है जी, अप्रोक्सीमेटली 170 साल पुरानी है कंपनी है, जिन्होंने ये ऑफर किया है भी अगर आप लाइफ ਸਾਨੂੰ 4 ਮਹੀਨੇ ਦਾ ਜਿਹੜਾ ਹੈਗਾ ਮੰਥਲੀ ਜਿਹੜਾ ਪ੍ਰੀਮੀਅਮ ਹੈਗਾ ਉਹ ਪੇ ਨਹੀਂ ਕਰਨਾ ਪਊਗਾ, ਇੰਸ਼ੋਰੈਂਸ ਕੰਪਨੀ ਸਾਡੇ ਬਿਹਾਫ ਤੇ ਆਟੋਮੈਟਿਕਲੀ ਆਪ ਹੀ ਪੇ ਕਰੂਗੀ। ਸੋ ਇਹਦੇ ਲਈ ਚਾਵਲਾ ਸਾਹਿਬ ਸਾਨੂੰ ਟਾਈਮ ਸਿਰ ਅਪਲਾਈ ਕਰਨਾ ਪਏਗਾ, ਬਿਕਾਜ਼ ਇਹ ਲਿਮਿਟਿਡ ਸਮੇਂ ਲਈ ਹੀ ਆਫਰ ਹੈਗੀ ਹੈ। ਐਂਡ ਖਾਸ ਕਰ 65 ਸਾਲ ਦੀ ਏਜ ਦਰਮਿਆਨ ਅਗਰ ਤੁਸੀਂ ਹੈਗੇ ਹੋ ਤੇ ਤੁਹਾਡੇ ਲਈ ਸੂਟੇਬਲ ਪਲਾਨ ਹੈਗਾ, ਬਿਕਾਜ਼ ਇਸ 'ਚ 20 ਸਾਲ ਦੀ ਟਰਮ ਪਾਲਿਸੀ ਹੈ, ਇੱਕ 30 ਸਾਲ ਦੀ ਟਰਮ ਪਾਲਿਸੀ ਹੈ, ਇੱਕ ਟਰਮ 65 ਤੱਕ ਦੀ ਹੈਗੀ ਹੈ। ਸੋ ਕਾਫੀ ਵਧੀਆ ਸੇਵਿੰਗ ਹੈਗੀ ਹੈ। ਸੋ ਅਗਰ ਤੁਸੀਂ ਅਜੇ ਤੱਕ ਆਪਣੀ ਇੰਸ਼ੋਰੈਂਸ ਨਹੀਂ ਸੀ ਕਰਾਈ ਲਾਈਫ ਇੰਸ਼ੋਰੈਂਸ, ਤੇ ਜ਼ਰੂਰ ਤੁਸੀਂ ਜਿਹੜਾ ਹੈਗਾ ਪੰਜਾਬ ਇੰਸ਼ੋਰੈਂਸ ਨੂੰ ਕਾਲ ਕਰ ਸਕਦੇ ਹੈਗੇ ਹੋ। ਅਗਰ ਤੁਸੀਂ ਆਪਣੇ ਪਲਾਨਸ ਨੂੰ ਜਿਹੜਾ ਕੋਈ ਅਪਗ੍ਰੇਡ ਕਰਾਉਣਾ ਸੀਗਾ ਇੰਸ਼ੋਰੈਂਸ ਹੈ, ਤੁਸੀਂ ਉਹਨੂੰ ਟੌਪ ਅਪ ਕਰਨਾ ਹੈਗਾ, ਤਾਂ ਵੀ ਤੁਸੀਂ ਜਿਹੜਾ ਹੈਗਾ ਇਸ ਜਿਹੜਾ ਹੈਗਾ ਗੋਲਡਨ ਓਪਰਚੁਨਿਟੀ ਦਾ ਬੈਨੀਫਿਟ ਲੈ ਸਕਦੇ ਹੋ। ਸੋ ਮੇਰਾ ਨੰਬਰ ਹੈ ਜੀ 416-910-9000, 416-910-9000, ਜਾਂ ਸਾਡੀ ਵੈਬਸਾਈਟ ਹੈ punjabinsurance.ca। ਇਸ ਤੋਂ ਇਲਾਵਾ ਅਗਰ ਤੁਸੀਂ ਮੌਰਗੇਜ ਇੰਸ਼ੋਰੈਂਸ ਕਰਾਉਣੀ ਹੈ, ਡਿਸੇਬਿਲਟੀ ਇੰਸ਼ੋਰੈਂਸ ਹੈਗੀ, ਬੱਚਿਆਂ ਦੇ ਐਜੂਕੇਸ਼ਨ ਪਲਾਨ ਹੈ, ਸੁਪਰ ਵੀਜ਼ਾ ਵਿਜ਼ਟਰ ਇੰਸ਼ੋਰੈਂਸ ਹੈਗੀ ਹੈ, ਉਹਦੇ ਲਈ ਵੀ ਪੰਜਾਬ ਇੰਸ਼ੋਰੈਂਸ ਨੂੰ ਕਾਲ ਕਰਨਾ। ਨੰਬਰ ਸੇਮ ਹੈ 416-910-9000, 8 ਵਜੇ ਤੋਂ ਲੈ ਕੇ 12 ਵਜੇ ਤੱਕ 4 ਘੰਟੇ, ਸੈਟਰਡੇ 5 PM to 7 PM, 7 to 8 ਹਮ ਇਸੇ ਚੈਨਲ 'ਤੇ, ਅਤੇ ਸੰਡੇ ਨੂੰ 1 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਪ੍ਰੋਗਰਾਮ ਸੁਣਿਆ ਜਾਂਦਾ ਹੈ। ਈ ਬਾਬਾ ਇੰਟਰਟੇਨਮੈਂਟ ਦੇ ਰਾਹੀਂ ਤੁਸੀਂ ਸਾਨੂੰ ਆਪਣੇ ਹੱਥ ਵਾਲੇ ਫੋਨ 'ਤੇ ਜਾਂ ਐਂਡਰਾਇਡ ਫੋਨ 'ਤੇ ਜਾਂ ਤੁਹਾਡੇ ਕੋਲ ਆਈਪੈਡ ਉੱਤੇ ਡਾਊਨਲੋਡ ਕਰਕੇ ਪੰਜਾਬੀ ਵਾਲੇ ਸੈਕਸ਼ਨ ਜਾਓਗੇ ਤਾਂ ਦੂਜੇ ਨੰਬਰ 'ਤੇ, ਅੱਜ ਤਾਂ ਦੂਜੇ ਨੰਬਰ 'ਤੇ ਗਾਂ ਪਿਛਾਂ ਇੱਕ ਦੋ ਦਿਨ ਹੋ ਵੀ ਸਕਦਾ, ਉੱਥੇ ਆਰ ਅਤੇ ਪੀ ਖੰਡਾ ਜਿਹੜਾ ਕੇਸਰੀ ਅਤੇ ਪਰਪਲ ਕਲਰ ਦਾ ਉਹ ਲੋਗੋ ਹੈ, ਤੁਸੀਂ ਉਹਨੂੰ ਦੇਖ ਸਕਦੇ ਹੋ, ਸੁਣ ਸਕਦੇ ਹੋ, ਇਕੱਲੀ ਆਡੀਓ ਵੀ ਆਉਂਦੀ ਹੈ। ਇਹਦੇ ਨਾਲ ਡਿਕਸੀ ਰੋਡ ਗੁਰਦੁਆਰਾ ਸਾਹਿਬ ਦੇ ਬਾਰੇ ਅਸੀਂ ਪਿਛਲੇ ਜਦੋਂ ਤੋਂ ਅਰਦਾਸ ਹੋਈ ਹੈ, ਸਾਡਾ ਸਾਰਿਆਂ ਦਾ ਆਖਰੀ ਘਰ ਹੈ, ਮੇਰਾ ਮੰਨਣਾ ਸ਼ਾਇਦ ਤੁਹਾਡਾ ਵਿਚਾਰ ਵੱਖਰਾ ਹੋ ਸਕਦਾ, ਸਾਡਾ ਸਾਰਿਆਂ ਦਾ ਆਖਰੀ ਘਰ ਤਾਂ ਉਹੀ ਜਿੱਥੇ ਸਿਵਿਆਂ ਦੇ ਵਿੱਚ ਸਾਨੂੰ ਦਾਗ ਦੇ ਦਿੱਤਾ ਜਾਂ ਜਿੱਥੇ ਅਸੀਂ ਸਵਾਸ ਲੈ ਲਿਆ ਉਹ ਆਖਰੀ, ਪਰ ਉਦੋਂ ਬਾਅਦ ਕੁਝ ਰਸਮਾਂ ਹੁੰਦੀਆਂ ਨੇ, ਦਾਹ ਸੰਸਕਾਰ ਤੋਂ ਬਾਅਦ ਜਿਹੜੇ ਫੁੱਲ ਨੇ ਜਿਹਨਾਂ ਨੂੰ ਆਪਾਂ ਅਸਤੀਆਂ ਕਹਿੰਦੇ ਹਾਂ, ਉਹ ਸਾਨੂੰ ਇੱਥੇ ਇੱਕ ਬਾਕਸ ਜਿਹੜਾ ਅਸੀਂ ਸਿਲੈਕਟ ਕਰਦੇ ਹਾਂ ਪਰਿਵਾਰ ਵਾਲੇ, ਉਹਦੇ 'ਚ ਪਾ ਕੇ ਰੱਖ ਦਿੱਤਾ ਜਾਂਦਾ, ਅਤੇ ਮਹੀਨਿਆਂ ਬੰਦੀ ਕਈ ਵੇਲੇ ਸਮਾਂ ਨਹੀਂ ਲੱਗਦਾ ਕਿ ਆਪਾਂ ਇੰਡੀਆ ਜਾ ਕੇ ਵਿੱਚ ਪਾਉਣਾ ਹੁੰਦਾ ਸੀ, ਇੱਥੇ ਪਹਿਲਾਂ ਸਾਲ ਦੋ ਸਾਲ ਵੀ ਪੈ ਰਹਿਣਾ, ਅਤੇ ਜਦੋਂ ਕਿਤੇ ਸਮਾਂ ਲੱਗਦਾ ਸੀ ਉਦੋਂ ਜਾ ਕੇ ਉਹ ਅਸਤੀਆਂ ਉੱਥੇ ਜਲ ਪ੍ਰਵਾਹ ਕਰਕੇ ਆਉਂਦਾ, ਆਪਣੀ ਮਨੌਤ ਕੋਈ ਹਰਿਦੁਆਰ ਜਾਂਦਾ, ਕੋਈ ਕੀਰਤਪੁਰ ਸਾਹਿਬ ਜਾਂਦਾ, ਅਤੇ ਕੋਈ ਵੱਖ ਵੱਖ ਥਾਵਾਂ 'ਤੇ ਜਿੱਥੇ ਘਾਟ ਬਣੇ ਨੇ ਉੱਥੇ ਪਾ ਆਉਂਦਾ। ਵੈਸੇ ਤਾਂ ਜਲ ਦਾ ਜਿਹੜਾ ਹੈ ਉਹ ਵਹਾਅ ਹੋਣਾ ਚਾਹੀਦਾ, ਉਹਦੇ 'ਚ ਪਾ ਦਿੰਦੇ ਨੇ, ਪਰ ਫਿਰ ਵੀ ਮੰਨਤਾ ਹੈ। ਇੱਥੇ ਡਿਕਸੀ ਰੋਡ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ 'ਤੇ ਇੱਕ ਕ੍ਰੀਕ ਹੈ, ਅਤੇ ਈ ਟੋਬੀਕੋ ਕ੍ਰੀਕ, ਉਹਨੂੰ ਮਨਜ਼ੂਰੀ ਮਿਲੀ ਹੋਈ ਹੈ। ਇਹ ਜਿਹੜਾ ਟੈਲੀਵਿਜ਼ਨ ਦੇਖ ਰਹੇ ਹੋ, ਇਸ ਤਰ੍ਹਾਂ ਦਾ ਇੱਥੇ ਸੁੰਦਰੀਕਰਨ ਕੀਤਾ ਜਾਣਾ ਇਸ ਪਾਰਕ ਦਾ, ਅਤੇ ਤੁਹਾਨੂੰ ਪਤਾ ਹੈ ਕਿ ਪਾਰਕ ਦਾ ਸੁੰਦਰੀਕਰਨ ਕਰਨ ਵਾਸਤੇ ਖਰਚਾ ਤਾਂ ਆਉਣਾ ਹੀ ਆਉਣਾ। ਇਹ ਸਾਡਾ ਆਖਰੀ ਘਰ ਹੈ, ਆਖਰੀ ਥਾਂ 'ਤੇ ਇੱਥੇ ਸਾਡੀਆਂ ਅਸਤੀਆਂ ਜਲ ਪ੍ਰਵਾਹ ਹੋਣੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਕੋਈ ਵੀ ਬੰਦਾ ਜਦੋਂ ਤੁਰਦਾ, ਅਤੇ ਇੱਥੇ ਜਦੋਂ 4 ਭੈਣ ਭਰਾ ਜਾਣਗੇ ਆਸੇ ਪਾਸੇ ਜਿਹੜਾ ਹੈ ਇੱਕ ਕ੍ਰੀਕ ਦੀਆਂ ਜਿਹੜੀਆਂ ਨੇ ਝਾੜੀਆਂ ਝੂੜੀਆਂ ਪੱਟ ਕੇ ਸੁੰਦਰੀਕਰਨ ਕਰਕੇ $5,00,000 ਡਾਲਰ ਖਰਚਾ ਆਉਣਾ। ਰੰਗਲਾ ਪੰਜਾਬ ਰੇਡੀਓ, ਏਸ਼ੀਅਨ ਵਿਜ਼ਨ ਰੇਡੀਓ ਪ੍ਰੋਗਰਾਮ ਜੋ ਸਵੇਰੇ ਸ਼ਾਮ 7 ਦਿਨ ਅਸੀਂ ਤੁਹਈਆ ਕੀਤਾ, ਮਨੋ ਸਾਡੀ ਇਹ ਅਰਦਾਸ ਹੈ ਕਿ ਆਪਾਂ ਇਸ ਆਖਰੀ ਘਰ ਵਾਸਤੇ ਕੁਝ ਨਾ ਕੁਝ ਤਿਲ ਫੁੱਲ ਜ਼ਰੂਰ ਇਕੱਠਾ ਕਰਨਾ। ਸੋ ਡੇਟ ਮੈਂ ਅੱਜ ਰਾਤ ਦੇ ਪ੍ਰੋਗਰਾਮ ਦੇ ਵਿੱਚ ਅਨਾਊਂਸ ਕਰ ਦੇਵਾਂਗਾ ਪ੍ਰਬੰਧਕਾਂ ਦੇ ਨਾਲ ਸਲਾਹ ਕਰਕੇ। ਰੰਗਲਾ ਪੰਜਾਬ ਰੇਡੀਓ, ਏਸ਼ੀਅਨ ਵਿਜ਼ਨ ਰੇਡੀਓ ਪ੍ਰੋਗਰਾਮ ਹਮ ਦੇ ਰਾਹੀਂ ਇਹ ਇਕੱਤਰ ਕੀਤਾ ਜਾਣਾ ਫੰਡ, ਕੁਝ ਦਿਨਾਂ ਤੋਂ ਮੈਂ ਬੇਨਤੀ ਕਰਦਾ ਆ ਰਿਹਾ। ਅਸੀਂ ਝੋਲੀ ਹਮੇਸ਼ਾ 1997 ਤੋਂ ਲੈ ਕੇ ਹੁਣ ਤੱਕ ਜੋ ਤੁਹਾਡੇ ਨਾਲ ਅੱਡੀ ਹੈ, ਤੁਸੀਂ ਫੁੱਲ ਪਾਏ ਪਾਏ ਨੇ। ਇੱਕ ਬੇਨਤੀ ਹੋਰ, ਪੈਸਾ ਕਿਸੇ ਨੂੰ ਕੈਸ਼ ਨਾ ਦਿਓ ਇਸ ਫੰਡ ਵਾਸਤੇ, ਜੇ ਤੁਹਾਡੇ ਮਨ 'ਚ ਇਹੋ ਜਿਹਾ ਹੈ ਨਾ। ਵੈਸੇ ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਿਹੜੇ ਨੇ ਵੱਖ ਵੱਖ ਥਾਵਾਂ 'ਤੇ ਚੰਗੇ ਵੀ ਨੇ, ਪਰ ਹਾਂ ਕਿਤੇ ਉਨ ਤਾਈਆਂ ਤਰੁੱਟੀਆਂ ਦਿਖਾਈ ਵੀ ਦਿੰਦੀਆਂ ਨੇ, ਅਤੇ ਕੋਈ ਦੋਰਾਵਾਂ ਨਹੀਂ ਉਹਨਾਂ ਦਾ ਵੀ ਆਪਾਂ ਕ੍ਰਿਟੀਸਾਈਜ਼ ਕਰਦੇ ਹਾਂ। ਧਾਰਮਿਕ ਅਦਾਰਿਆਂ ਦੇ ਵਿੱਚ ਗੁਰਦੁਆਰਿਆਂ ਨੂੰ ਜ਼ਿਆਦਾ ਭੰਡਿਆ ਜਾਂਦਾ, ਬਹੁਤ ਸਾਰੇ ਧਾਰਮਿਕ ਅਦਾਰੇ ਇਹੋ ਜਿਹੇ ਨੇ ਜਿੱਥੇ ਹਜ਼ਾਰਾਂ ਵਾਰ ਪੁਲਿਸਾਂ ਜਾ ਚੁੱਕੀਆਂ ਨੇ, ਸਣੇ ਜੁੱਤੀਆਂ ਕਦੇ ਖਬਰ ਹੀ ਨਹੀਂ ਲਾਉਂਦੇ। ਉਦੋਂ ਖਬਰ ਲਾਉਣ ਲੱਗਿਆ, ਹੁਣ ਪੰਜਾਬੀ ਦੇ ਵਿੱਚ ਖਬਰ ਇਹ ਆ ਕਿ ਉਦੋਂ ਜਾਂ ਤਾਂ ਉਹਨਾਂ ਦੀ ਹਿੰਮਤ ਖਤਮ ਹੋ ਜਾਂਦੀ ਹੈ,
ਜਾਂ ਫਿਰ ਉਹਨਾਂ ਦੀ ਕਲਮ ਦੀ ਜਿਹੜੀ ਆ ਉਹ ਨੋਕ ਟੁੱਟ ਜਾਂਦੀ ਜਾਂ ਜ਼ਬਾਨ ਸੀ ਤੇ ਜਾਂਦੇ ਨੇ ਵੀ ਇੱਥੇ ਵੀ ਹੋਇਆ ਪੁਜਾਰੀ ਕੁੜੀ ਨੂੰ ਛੇੜ ਦੇ ਕੋਈ ਖਬਰ ਨਹੀਂ ਇੱਕ ਭਾਈ ਕੁੜੀ ਨੂੰ ਹੱਥ ਵੀ ਲਾ ਦੇ ਤਾਂ ਸਾਰਾ ਮੀਡੀਆ ਰੋਣ ਦਿਆ ਹੁੰਦਾ ਜਿਵੇਂ ਸਗੀ ਭੈਣ ਛੇੜ ਦਿੱਤੀ ਪੁਜਾਰੀ ਕੁੜੀ ਨੂੰ ਛੇੜ ਦੇ ਕੋਈ ਖਬਰ ਨਹੀਂ ਮੌਲਾ ਕੁੜੀ ਨੂੰ ਛੇੜ ਦੇ ਤਾਂ ਲਾਲਾ ਲਾਲਾ ਪਰੂਫ ਹੈ ਸਬੂਤਾਂ ਦੇ ਤਾਰਨ ਗੱਲ ਕਰ ਰਿਹਾ ਸੱਚ ਹੈ ਚੁੱਪ ਚੁੱਪ ਮਈਆਂ ਕੌੜੀ ਹੈ ਅਸੀਂ ਵੀ ਦਿਖਾਇਆ ਡਾਂਗੋ ਡਾਂਗੀ ਹੁੰਦਿਆਂ ਆ ਦਿਖਾਏ ਨਾ ਸਿੱਖ ਦਿਖਾਏ ਸਾਰਿਆਂ ਨੇ ਦਿਖਾਉਣੇ ਪਰ ਅਸੀਂ ਉਦੋਂ ਕੋਈ ਚੁੱਪ ਕਰ ਜਾਂਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਕਾਜ ਵਾਸਤੇ ਪੈਸੇ ਇਕੱਠੇ ਹੋਣੇ ਨੇ ਅਸੀਂ ਕਹਾਂਗੇ ਕਿ ਤੁਸੀਂ ਡਾਲਰ ਦੀ ਪਰਚੀ ਵੀ ਲਓ ਅਤੇ ਜੇ ਤੁਸੀਂ ਨਹੀਂ ਪਰਚੀ ਲੈਂਦੇ ਤਾਂ ਗੋਲਕ 'ਚ ਪਾ ਆਉਂਦੇ ਹੋ ਤਾਂ ਉਹ ਗੁਰੂ ਨੂੰ ਦੇ ਦਿੱਤਾ ਤੁਸੀਂ ਹੈ ਨਾ ਉਹ ਗੁਰਦੁਆਰਾ ਸਾਹਿਬ ਦੀ ਕਿਸੇ ਵੀ ਬਿਲਡਿੰਗ ਦੀ ਉਸਾਰੀ ਵਾਸਤੇ ਲਾਉਣ ਖਰਚੇ ਕਰਨ ਮੁੜ ਕੇ ਜਾਂਦੇ ਨੇ ਬਿੱਲ ਤਾਰਨ ਤਨਖਾਹਾਂ ਦੇਣ ਉਹ ਉਹਨਾਂ ਦੀ ਆਪਣੀ ਹੈ ਪਰ ਜੇ ਤੁਸੀਂ ਇਹਦੇ ਵਾਸਤੇ ਫੰਡ ਇਕੱਠਾ ਕਰੋਗੇ ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਹਿਸਾਬ ਵੀ ਮੰਗ ਸਕਦੇ ਹੋ ਵੀ ਲਓ ਜੀ ਉਹ ਰਸੀਦ ਬੁੱਕ ਕੱਢੋ ਅਤੇ ਅਸੀਂ ਆਉਣ ਵਾਲੀ ਕਮੇਟੀ ਜਾਂ ਪੁਰਾਣੀ ਕਮੇਟੀ ਜਾਂ ਨਵੀਂ ਕਮੇਟੀ ਜਾਂ ਕੋਈ ਵੀ ਹਿਸਾਬ ਲੈ ਸਕਦਾ ਸੋ ਇਸ ਲਈ ਮੇਰੀ ਬੇਨਤੀ ਹੈ ਕਿ ਤੁਸੀਂ ਇੱਕ ਡਾਲਰ ਵੀ ਜਦੋਂ ਦੇਣ ਜਾਣਾ ਇਸ ਪਾਰਕ ਵਾਸਤੇ ਜਿਹੜਾ ਸਾਡਾ ਸਾਰਿਆਂ ਦਾ ਆਖਰੀ ਘਰ ਬਣਨਾ ਰਸੀਦ ਜ਼ਰੂਰ ਲਓ ਅਸੀਂ ਆਪ ਜੇਕਰ ਸਿੱਧੇ ਰਾਹੇ ਤੁਰਾਂਗੇ ਤਾਂ ਸਿੱਧੇ ਰਾਹੇ ਸਾਰੇ ਤੁਰ ਲੱਗ ਪੈਣਗੇ ਹੈ ਨਾ ਲਓ ਹੁਣ ਅਸੀਂ ਹਿੰਦੀ ਸਮਾਚਾਰ ਤੁਹਾਡੀ ਪੇਸ਼ ਕਰਨ ਲੱਗੇ ਹਾਂ 9:45 ਹੋ ਗਏ ਨੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਰਾਤ ਨੂੰ ਅਸੀਂ ਡੇਟ ਅਨਾਊਂਸ ਕਰਾਂਗੇ ਵੀ ਕਦੋਂ ਅਸੀਂ ਫੰਡ ਇਕੱਠਾ ਕਰਨਾ ਸੋ 905-800-1313 ਵੀ ਜਿਨ੍ਹਾਂ ਵੀਰਾਂ ਨੇ ਮੈਨੂੰ ਫੋਨ ਕਰਕੇ ਪੈਸੇ ਲਿਖਾਉਣੇ ਚਾਹੇ ਨੇ ਜਾਂ ਟੈਕਸ ਕੀਤੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਿੰਦੀ ਸਮਾਚਾਰ ਦੇ ਸਪੋਂਸਰਾਂ ਦੇ ਸ਼ਾਮਿਲ ਨੇ ਖਿੰਡਾ ਕੰਸਟਰਕਸ਼ਨ ਰੈਨੋਵੇਸ਼ਨ ਦੇ ਪਵਨਦੀਪ ਖਿੰਡਾ ਤੁਸੀਂ ਰੈਨੋਵੇਸ਼ਨ ਦਾ ਕੰਮ ਕਰਾਉਣਾ ਤਾਂ ਕੋਈ ਵੀ ਕੀਤਾ ਹੋਇਆ ਕੰਮ ਦੇਖਣ ਤੋਂ ਬਾਅਦ ਇਹਨਾਂ ਨੂੰ ਕੰਮ ਸੌਂਪੋ 647-5180103 ਅਤੇ ਕਾਵਿਆ ਹੋਮੋਕੇ ਠੈਂਟ ਕੋਟਲ ਬੁਲੇਵਾਰ ਏਅਰਪੋਰਟ ਦੇ ਨਿੱਧੀ ਖਾਨਦਾਨੀ ਪ੍ਰੈਕਟੀਸ਼ਨਰ ਨੇ ਮੀਤਾ ਓਜਾ ਜੀ ਕਾਲ ਕਰ ਸਕਦੇ ਹੋ 647-6027-2779 ਇੱਕ ਨੌਜਵਾਨ ਹੈ ਜੈਸ ਬਾਜਵਾ ਬੜੇ ਸੋਹਣੇ ਸੋਹਣੇ ਪ੍ਰੋਜੈਕਟ ਨੇ ਇਹਨਾਂ ਦੇ ਕੋਲ ਵੋਨ ਦੇ ਵਿੱਚ ਜਿਹੜਾ ਵੋਨ ਦਾ ਡਾਊਨ ਟਾਊਨ ਬਾਰ ਆ ਉੱਥੇ ਫੈਸਟੀਵਲ ਟਾਵਰ ਲੈ ਕੇ ਆਏ ਨੇ ਹਾਈਵੇ 7 ਅਤੇ ਹਾਈਵੇ 400 ਦੇ ਬਿਲਕੁਲ ਲਾਗੇ ਇਹ 66 ਸਟੋਰੀ ਬਿਲਡਿੰਗ ਹੈ ਜਿਹਦੇ ਵਿੱਚ ਬਹੁਤ ਸ਼ਾਨਦਾਰ ਜਿਹੜੇ ਨੇ ਕੌਂਡੋ ਤੁਸੀਂ ਬੁੱਕ ਕਰ ਸਕਦੇ ਹੋ 1300 units ਬਣਨ ਵਾਲੇ ਨੇ ਆਕੂਪੈਂਸੀ ਜੋ 2025 ਦੇ ਵਿੱਚ ਹੈ 6 ਮਿੰਟ ਸਿਰਫ ਜਿਹੜੀ ਹੈ ਯੋਰਕ ਯੂਨੀਵਰਸਿਟੀ ਦੀ ਡਿਸਟੈਂਸ ਹੈ ਅਤੇ 40 ਮਿੰਟ ਯੂਨੀਅਨ ਅਤੇ 15 ਮਿੰਟ ਪੀਅਰਸਨ ਏਅਰਪੋਰਟ ਸੋ ਇਹਦੇ ਵਿੱਚ ਤੁਸੀਂ ਕੋਈ ਗੱਲਬਾਤ ਕਰਨਾ ਚਾਹੋ ਜਾਣਕਾਰੀ ਲੈਣਾ ਚਾਹੋ ਤਾਂ ਹੋਮ ਲਾਈਫ ਸੁਪਰ ਸਟਾਰ ਰੀਅਲ ਸਟੇਟ ਦੇ ਜੈਸ ਬਾਜਵਾ 647-542-3500 ਦੇ ਕਾਲ ਕੀਤਾ ਜਾ ਸਕਦਾ ਹੈ ਆਰ ਟੀ ਰੂਫਿੰਗ ਲਾਈਫ ਟਾਈਮ ਵਾਰੰਟੀ ਵਾਲੀ ਤੁਸੀਂ ਰੂਫ ਆਪਣੇ ਘਰ ਦੇ ਵਿੱਚ ਪਾਉਣੀ ਹੈ ਤਾਂ ਜਿਹੜਾ ਹੈ ਯੂਰਪੀਅਨ ਮੈਟਲ ਹੀ ਵਰਤਿਆ ਜਾਂਦਾ ਕੰਮ ਦੀ ਪੂਰੀ ਗਰੰਟੀ ਅਤੇ ਵਾਜਬ ਰੇਟ 'ਤੇ ਕਾਲ ਕਰ ਲੈਣਾ 647-381-1112 6473-8111-12 ਆਰ ਟੀ ਰੂਫੀ ਬਰਾਡ ਗ੍ਰੈਡ ਬਫੇ ਤੁਹਾਡੇ ਸ਼ਹਿਰ ਦੇ ਵਿੱਚ ਵੱਖ ਵੱਖ ਲੋਕੇਸ਼ਨ ਨੇ ਤੁਸੀਂ ਬੈਠ ਕੇ ਪਰਿਵਾਰ ਸਮੇਤ ਪਿਓਰ ਵੈਜੀਟੇਰੀਅਨ ਖਾਣਾ ਡਿਕਸੀ ਅਤੇ ਨਾਲ ਦੀ ਨਾਲ ਐਡਵਾਂਸ ਅਤੇ ਟ੍ਰਿਨਿਟੀ ਮਾਲ ਟੇਕਆਊਟ ਕੇਟਰਿੰਗ ਵਾਸਤੇ ਨੰਬਰ ਹੈ 905-799-888-7 ਰਿਡਸ ਫਰਨੀਚਰ ਤੋਂ ਯੈਸਮੈਨ ਰੋਹਿਤ ਸਾਡੇ ਪ੍ਰੋਗਰਾਮ ਨੂੰ ਸਵੇਰੇ ਸ਼ਾਮ 7 ਦਿਨ ਸਪੋਂਸਰ ਕਰਦੇ ਨੇ ਵਧੀਆ ਮਜ਼ਬੂਤ ਹੰਨਸਾਰ ਫਰਨੀਚਰ ਲੈ ਕੇ ਆਉਣਾ ਰਿਡਸ 905-232-74-99 NRI ਮੈਰਿਜ ਬਿਊਰੋ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਤੁਸੀਂ ਵੱਸਦੇ ਹੋ ਆਪਣੇ ਬੱਚੇ ਬੱਚੀ ਵਾਸਤੇ ਰਿਸ਼ਤਾ ਲੱਭ ਰਹੇ ਹੋ NRI ਮੈਰਿਜ ਬਿਊਰੋ 647-48-6000 ਕਰੋਨ ਫਰੋਰਸ ਐਂਡ ਡੀਕੋਰ ਹਾਰਡਵੁੱਡ ਲੈਮੀਨੇਟ ਪੋਰਸਲਿਨ ਟਾਇਲ ਸੈਰਾਮਿਕ ਟਾਇਲ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਰਿਲੇਟਡ ਸਮਾਨ ਲੈਣਾ ਡਰਾਈ ਵਾਲਸ ਲੈਣੇ ਨੇ ਉੱਥੋਂ ਤੁਸੀਂ ਖਾਸ ਤੌਰ 'ਤੇ ਡੋਰਸ ਲੈਣੇ ਨੇ ਵੱਖ ਵੱਖ ਡਿਜ਼ਾਈਨਾਂ ਦੇ ਵਿੱਚ ਤਾਂ ਕਰੋਨ ਫਲੋਰਸ ਐਂਡ ਡੀਕੋਰ 120 ਰਦਰਫੋਰਡ 'ਤੇ ਵਾਕਿਆ ਨੇ ਨੰਬਰ ਟੂ ਕਾਲ 905-796-2555 ਆਲ ਲਿੰਕ ਟਰੈਵਲ ਦੁਨੀਆ ਦੇ ਕਿਸੇ ਵੀ ਹਿੱਸੇ ਜਾਣ ਵਾਸਤੇ ਆਲ ਲਿੰਕ ਟਰੈਵਲ ਵਨ ਵੇ ਟਿਕਟ ਹੈ ਜੀ 781 ਦੀ ਅਤੇ ਆਲ ਲਿੰਕ ਟਰੈਵਲ ਨੇ ਜਿਹੜੀ ਹੈ ਇੰਡੀਆ ਟੂ ਟਰਾਂਟੋ ਟਰਾਂਟੋ ਟੂ ਇੰਡੀਆ ਇੰਡੀਆ ਟੂ ਟਰਾਂਟੋ ਵਾਪਸੀ ਜਿਹੜੀ ਰਿਟਰਨ ਹੈ ਉਹ 1200 ਅਤੇ ਆਈ ਥਿੰਕ $75 ਦੀ ਲਾਈ ਹੈ 905-457-1100 ਲਓ ਹਿੰਦੀ ਸਮਾਚਾਰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਤੁਹਾਡੇ ਆਪਣੇ ਪ੍ਰੋਗਰਾਮ ਚਾਵਲਾ ਨਿਊਜ਼ ਨੈਟਵਰਕ ਦੇ ਵਿੱਚ ਹਾਜ਼ਰ ਨੇ ਅੰਜੂ ਸਿੱਕਾ ਜੀ ਮੈਂ ਤੁਹਾਡਾ ਦੋਸਤ ਅਤੇ ਹੋਸਟ ਦਰਬਾਗ ਸਿੰਘ ਚਾਵਲਾ ਪ੍ਰੋਗਰਾਮ ਤੁਸੀਂ ਸੁਣਦੇ ਜਾ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ CNN ਟੋਰਾਂਟੋ
ਗਿਆ ਰੈਗੂਲਰ ਪੰਜਾਬੀ ਗੁੱਡ ਮਾਰਨਿੰਗ ਨਿਊਜ਼ ਬੁਲੇਟਿਨ ਮੈਂ ਅੰਜੂ ਕੀ ਤਰਫ ਸੇ ਅ ਵੈਰੀ ਹੈਪੀ ਗੁੱਡ ਮਾਰਨਿੰਗ ਅ ਵੈਰੀ ਹੈਪੀ ਟਿਊਜ਼ਡੇ ਐਂਡ ਅੱਜ ਕੀ ਵੈਦਰ ਰਿਪੋਰਟ ਟੈਂਪਰੇਚਰ ਰਾਈਟ ਨਾਓ 8 ਡਿਗਰੀ ਸੈਂਟੀਗ੍ਰੇਡ ਮੇਨਲੀ ਸਨੀ ਰਹੇਗਾ ਹਾਈਐਸਟ 20 ਡਿਗਰੀਜ਼ ਲੋਵੈਸਟ 15 ਡਿਗਰੀਜ਼ ਕੁਛ ਪੈਚੀ ਫਰੋਸਟ ਹੋਣਗੇ ਸਟਾਰਟ ਆਫ ਟਿਊਜ਼ਡੇ ਫੋਰ ਦ ਨਦਰਨ ਗ੍ਰੇਟਰ ਟੋਰਾਂਟੋ ਏਰੀਆ ਮੇ ਅਦਰਵਾਈਜ਼ ਵੈਰੀ ਕਲੀਅਰ ਐਂਡ ਕੂਲ ਡੇ ਵਿਦ ਪਲੈਂਟੀ ਆਫ ਸਨਸ਼ਾਈਨ ਫੋਰ ਮੋਸਟ ਆਫ ਦੀ ਏਰੀਆਜ਼ ਟੁਡੇ ਕਲਕੱਤਾ ਤਾਪਮਾਨ ਹਾਈਐਸਟ 25 ਡਿਗਰੀਜ਼ ਲੋਵੈਸਟ 18 ਡਿਗਰੀਜ਼ ਐਂਡ ਪਾਰਟਲੀ ਸਨੀ ਰਹੇਗਾ ਆਈ ਅੱਜ ਕੇ ਮੁੱਖ ਸਮਾਚਾਰ ਕੀ ਹੈਡਲਾਈਨਸ ਆਪ ਸਭ ਕੇ ਲਈ ਥਰੋਨ ਸਪੀਚ ਲਿਬਰਲ ਫੈਡਰਲਸ ਕੀ ਫੋਕਸ ਕਰੇਗੀ ਔਨ ਚਾਈਲਡ ਕੇਅਰ ਐਂਡ ਨੈਸ਼ਨਲ ਡਰੱਗ ਪਲਾਨ ਲਿਬਰਲ ਕੈਬਨਿਟ ਮਿਨਿਸਟਰ ਰਿਪੋਰਟ ਕਰੇਂਗੇ ਡਰਾਫਟ ਕੀਆ ਹੈ ਉਹਨਾਂ ਥਰੋਨ ਸਪੀਚ ਜੋ ਕਿ ਮੇਨਲੀ ਬਾਤ ਹੋਗੀ ਨੈਸ਼ਨਲ ਡਰੱਗ ਪਲਾਨ ਐਂਡ ਸਟਰੋਂਗਰ ਸਟ੍ਰੈਟਜੀ ਔਨ ਚਾਈਲਡ ਕੇਅਰ ਟੋਰਾਂਟੋ ਸਟਾਰ ਨੇ ਬੋਲਿਆ ਕਿ ਬਹੁਤ ਹੀ ਕ੍ਰਿਟੀਕਲ ਔਰ ਕੌਨਫੀਡੈਂਸ ਵੋਟ ਟ੍ਰਿਗਰਿੰਗ ਸਪੀਚ ਹੋਗੀ ਕੋਵਿਡ 19 ਮੇ ਕਿਉਂਕਿ ਕੈਨੇਡਾ ਮੇਂ ਇਸ ਵਕਤ ਕੋਵਿਡ 19 ਕੀ ਵਜ੍ਹਾ ਸੇ ਕੈਨੇਡਾ ਕਾ ਫਿਊਚਰ ਕਿਆ ਹੈ ਇੱਕ ਬਹੁਤ ਬੜਾ ਸਵਾਲ ਹੈ ਬੋਥ ਚਾਈਲਡ ਕੇਅਰ ਐਂਡ ਫਾਰਮਾ ਕੇਅਰ ਇੰਡੀਜ਼ ਪੀ ਕੇ ਲਿਸਟ ਆਫ ਪਾਲਿਸੀ ਪ੍ਰਾਇਰਿਟੀਜ਼ ਮੇਂ ਥੇ ਟੂ ਅਵੋਇਡ ਟ੍ਰਿਗਰਿੰਗ ਇਲੈਕਸ਼ਨ ਮਿਨੋਰਟੀ ਲਿਬਰਲਸ ਕੀ ਥਰੋਨ ਸਪੀਚ ਕੋ ਸਪੋਰਟ ਚਾਹੀਏ ਈਦਰ ਫਰਮ ਬਲੋਕ ਦੀ ਐਨ ਡੀ ਪੀ ਔਰ ਕੰਜ਼ਰਵੇਟਿਵਸ ਅਨੇ ਖਬਰ ਮੇਂ ਟੋਰਾਂਟੋ ਕੇ ਟਾਪ ਡਾਕਟਰ ਨੇ ਡਿਟੇਲ ਦਿਆ ਹੈ ਕਿ ਰਾਈਜ਼ ਆਫ ਕੋਵਿਡ 19 ਇਨਫੈਕਸ਼ਨਸ ਕਹਾਂ ਸੇ ਆ ਰਹਾ ਹੈ ਉਹਨਾਂ ਨੇ ਕਿਹਾ ਹੈ ਕਿ ਅਲੋਂਗ ਸਾਈਡ ਮੇਅਰ ਜੋਨ ਟੋਰੀ ਮੈਡੀਕਲ ਆਫਿਸ ਆਫ ਹੈਲਥ ਡਾਕਟਰ ਏਲੀਨ ਡੇਵੇਲਾ ਫੈਮਿਲੀ ਗੈਦਰਿੰਗਸ ਲਾਰਜ ਪਾਰਟੀਜ਼ ਨੋ ਸੋਸ਼ਲ ਡਿਸਟੈਂਸਿੰਗ ਐਂਡ ਸਾਥ ਹੀ ਸਾਥ ਇਹ ਸੋਚਣਾ ਕਿ ਇੱਕ ਹੀ ਪਰਿਵਾਰ ਮੇਂ ਹਮ ਹੈ ਹਮ ਮਿਲੇ ਜੁਲੇਂਗੇ ਤਾਂ ਹਮੇਂ ਇਨਫੈਕਸ਼ਨ ਕੈਸੇ ਹੋ ਸਕਤਾ ਹੈ ਐਂਡ ਅਫਕੋਰਸ ਯੰਗਰ ਜਨਰੇਸ਼ਨ ਹੈਵਿੰਗ ਮੋਰ ਪਾਰਟੀ ਟਾਈਮ ਟੋਰਾਂਟੋ ਪੁਲਿਸ ਇਨਵੈਸਟੀਗੇਟ ਕਰੀਏ ਡੇਂਜਰਸ ਡਰਾਈਵਿੰਗ ਸਟੰਟ ਜੋ ਕਿ ਸ਼ੇਅਰ ਕੀਆ ਗਿਆ ਅੱਜ ਆਨਲਾਈਨ ਪੇ ਇੱਕ ਵਿਅਕਤੀ ਪਾਇਆ ਗਿਆ ਥਾ ਉਸਕੋ ਅਰੈਸਟ ਕਰ ਲਿਆ ਗਿਆ ਆਊਟਸਾਈਡ ਮੂਵਿੰਗ ਗੋ ਟ੍ਰੇਨ ਮੇਂ ਉਹ ਚੱਲ ਰਿਹਾ ਥਾ ਮੂਵਿੰਗ ਗੋ ਟ੍ਰੇਨ ਕੇ ਸਾਥ ਸਮੋਕ ਫਰੋਮ ਦ ਵੈਸਟ ਕੋਸਟ ਵਾਈਲਡ ਫਾਇਰਸ ਆਫ ਸਟ੍ਰੈਚ ਕਰੇ ਗ੍ਰੇਟਰ ਟੋਰਾਂਟੋ ਕੇ ਏਰੀਆ ਮੇਂ ਵੀ ਜਹਾਂ ਪੇ ਕੁਛ ਸਮੋਕ ਹੈ ਔਰ ਹੇਜ਼ੀ ਹਵਾਏ ਆਪਕੋ ਦਿਖੇਂਗੀ ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਡਿਲੇ ਕਰਾ ਫਸਟ ਈਅਰ ਵਰਚੁਅਲ ਕਲਾਸਿਸ ਬਾਈ ਅਨਦਰ ਵੀਕ ਯਾਨੀ 22 ਸਪਟੈਂਬਰ ਕੋ ਇਨਕੀ ਸ਼ੁਰੂਆਤ ਹੋਗੀ ਮੈਕਮਾਸਟਰ ਨੇ ਕਿਹਾ ਹੈ ਕਿ ਦੇ ਵਿਲ ਬੀ ਨੋ ਇਨ ਪਰਸਨ ਕਲਾਸਿਸ ਦਿਸ ਵਿੰਟਰ ਸਟੀਫਨ ਲੇਚੇ ਆਨਟੇਰੀਓ ਕੇ ਐਜੂਕੇਸ਼ਨ ਮਿਨਿਸਟਰ ਕੋ ਗ੍ਰਿਲ ਕੀਆ ਜਾ ਰਿਹਾ ਹੈ ਸਕੂਲ ਸੇਫਟੀ ਐਮਿਡ ਸੈਕਿੰਡ ਵੇਵ ਆਫ ਕੋਵਿਡ 19 ਜੋ ਕਿ ਸੰਭਾਵਿਤ ਹੈ ਦੋ ਹਾਲਟਨ ਸਕੂਲ ਨੇ ਰਿਪੋਰਟ ਕੀਆ ਕੇਸ ਆਫ ਕੋਵਿਡ 19 ਓਵਰ ਦਾ ਵੀਕਐਂਡ ਆਨਟੇਰੀਓ ਰਿਪੋਰਟ ਕੀ ਹੈ ਅੱਜ 215 ਕੋਵਿਡ 19 ਕੇ ਕੇਸਿਸ ਜਿਸ ਕੀ ਗਿਣਤੀ ਕੱਲ੍ਹ ਸੇ ਥੋੜ੍ਹੀ ਸੀ ਕਮ ਬਤਾਈ ਜਾ ਰਹੀ ਹੈ ਆਨਟੇਰੀਓ ਕੇ ਪ੍ਰੀਮੀਅਰ ਡਕ ਫੋਰਡ ਨੇ ਕਿਹਾ ਐਵਰੀ ਆਪਸ਼ਨ ਇਜ਼ ਔਨ ਦ ਟੇਬਲ ਕਿਉਂਕਿ ਐਸਾ ਸੰਭਾਵਿਤ ਹੋ ਰਿਹਾ ਹੈ ਕਿ ਪ੍ਰੋਵਿੰਸ ਬ੍ਰੇਸ ਕਰੇ ਜਾ ਰਿਹਾ ਹੈ ਸੈਕਿੰਡ ਵੇਵ ਆਫ ਕੋਵਿਡ 19 ਸਿੱਖ ਕਿਡ ਹਾਸਪਿਟਲ ਕੀ ਸਟੱਡੀ ਦਰਸਾਤੀ ਹੈ ਕਿ ਫਿਜ਼ੀਕਲ ਡਿਸਟੈਂਸਿੰਗ ਪੋਸੀਬਲ ਹੈ ਹੀ ਨਹੀਂ ਕਲਾਸਰੂਮ ਮੇਂ ਜਬ ਬੱਚੇ ਪਹੁੰਚਦੇ ਹੈ ਪੁਲਿਸ ਨੇ ਕਿਹਾ ਹੈ ਕਿ ਰੀਸੈਂਟ ਰੈਕਸਟੇਲ ਕੀ ਹੋਮੋਸਾਈਜ਼ ਜੋ ਕਿ ਦੋ ਹੋਏ ਹੈ ਪਿਛਲੇ ਹਫ਼ਤੋਂ ਮੇਂ ਵੋ ਆਪਸ ਮੇਂ ਉਨਕਾ ਲਿੰਕ ਹੈ ਕੈਨੇਡੀਅਨ ਇੰਟਰਨੈਸ਼ਨਲ ਆਟੋ ਸ਼ੋਅ ਨੇ ਕਿਹਾ ਹੈ ਕਿ ਵੋ ਇਸ ਬਾਰ ਕੈਂਸਲ ਕਰਨਗੇ ਆਪਣਾ ਫਿਜ਼ੀਕਲ ਸ਼ੋਅ ਔਰ ਹੋਣਗੇ ਵਰਚੁਅਲ ਫਾਰ 2021 ਇਸ ਕੇ ਇਲਾਵਾ ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਐਲੀਮੈਂਟਰੀ ਸਕੂਲ ਕੀ ਸਟਾਗਰਡ ਕਲਾਸਿਸ ਵੀ ਸ਼ੁਰੂ ਹੋ ਗਈ ਹੈ ਬਹੁਤ ਸਾਰੇ ਕੈਨੇਡੀਅਨਸ ਇਹ ਵਿਸ਼ਵਾਸ ਕਰਦੇ ਕਿ ਆਫੀਸ਼ਲਸ ਬੜਾ ਚੜ੍ਹਾ ਕਰ ਕੋਵਿਡ 19 ਕੇ ਖਤਰੇ ਕੇ ਬਾਰੇ ਮੇਂ ਬਾਤਚੀਤ ਕਰਦੇ ਹੈ ਅਨੇ ਖਬਰੋਂ ਮੇਂ ਜੈਸਾ ਕਿ ਮੈਨੇ ਪਹਿਲੇ ਬਤਾਇਆ ਆਨਟੇਰੀਓ ਨੇ ਆਜ ਰਿਪੋਰਟ ਕੀ 251 ਨਏ ਕੋਵਿਡ 19 ਕੇ ਕੇਸਿਸ ਔਰ ਟੋਰਾਂਟੋ ਅਪੀਲ ਮੇਂ ਇਸਕੀ ਗਿਣਤੀ ਆਜ ਕਮ ਹੈ 25% ਆਫ ਕੈਨੇਡੀਅਨਸ ਨੇ ਕਿਹਾ ਹੈ ਕਿ ਕੋਵਿਡ 19 ਕੀ ਵਜ੍ਹਾ ਸੇ ਜੋ ਉਨਕੇ ਵਰਕ ਪਲੇਸ ਪਰ ਰਿਸਟ੍ਰਿਕਸ਼ਨਸ ਕਾ ਫਾਲੋ ਕਰਨਾ ਚਾਹੀਏ ਵੋ ਪੋਸੀਬਲ ਨਹੀਂ ਹੋ ਪਾ ਰਿਹਾ ਹੈ ਕੋਵਿਡ 19 ਕੇ ਮੈਜਰਸ ਟਾਈਟਨ ਹੋ ਚੁੱਕੇ ਕੁਛ ਪ੍ਰੋਵਿੰਸਿਸ ਮੇਂ ਕਿਉਂਕਿ ਪ੍ਰੋਵਿੰਸਿਸ ਮਾਨ ਰਹੇ ਕਿ ਸੈਕਿੰਡ ਵੇਵ ਕਾ ਡਰ ਔਰ ਖਤਰਾ ਉਨਕੇ ਸਰ ਕੇ ਉਪਰ ਮੰਡਰਾ ਰਿਹਾ ਹੈ ਲੋਬਲੋਜ਼ ਇਨਵੈਸਟ ਕਰੇ ਜਾ ਰਿਹਾ ਹੈ 75 ਮਿਲੀਅਨ ਆਫ ਮਿਨੋਰਿਟੀ ਸਟੇਕ ਇਨ ਟੈਲੀਮੈਡੀਸਿਨ ਫਰਮ ਐਂਡ ਦੈਟ ਇਜ਼ ਮੇਪਲ ਕੱਲ 10 ਨਏ ਕੇਸਿਸ ਆਏ ਥੇ ਕੋਵਿਡ 19 ਕੇ ਰਿਪੋਰਟ ਕੀਏ ਗਏ ਥੇ ਗ੍ਰੇਟਰ ਟੋਰਾਂਟੋ ਕੇ ਏਰੀਆ ਕੇ ਸਕੂਲਸ ਐਂਡ ਕਲਾਸਿਸ ਮੇਂ ਜੋ ਕਿ ਰਿਜ਼ਿਊਮ ਕਰ ਚੁੱਕੀ ਥੀ ਇਹ ਥੀ ਅੱਜ ਕੀ ਕੁਝ ਚੰਦ ਖਬਰੇ ਜੁੜੇ ਆਪ ਰੇਡੀਓ ਪ੍ਰੋਗਰਾਮ ਅਗਲਾ ਪੰਜਾਬ ਕੇ ਸਾਥ ਵਾਂਸ ਅਗੇਨ ਅ ਵੈਰੀ ਹੈਪੀ ਮਾਰਨਿੰਗ ਐਂਡ ਅ ਵੈਰੀ ਹੈਪੀ ਟਿਊਜ਼ਡੇ ਦੋਸਤੋ ਤੁਸੀਂ ਉਹ ਖਬਰਾਂ ਚਾਵਲਾ ਨਿਊਜ਼ ਨੈਟਵਰਕ ਦੀ ਇਹ ਪੇਸ਼ਕਸ਼ ਹਿੰਦੀ ਸਮਾਚਾਰ ਅੰਜੂ ਜੀ ਦੀ ਜ਼ੁਬਾਨੀ ਔਰ ਰਿਟਸ ਪਰਨੇਚਰ ਤੋਂ ਜੈਸਮੈਨ ਰੋਹਿਤ ਹੁਣਾਂ ਵੱਲੋਂ ਸਪੋਂਸਰ ਕੀਤਾ ਜਾ ਰਿਹਾ ਹੈ ਹਿੱਸਾ ਇਹਦੇ ਨਾਲ SM ਸਪਰਿੰਗਡੇਲ ਡੈਂਟਲ ਸੈਂਟਰ ਤੋਂ ਡਾਕਟਰ ਸ਼ਿਸ਼ਪਾਲ ਸਿੰਘ ਸੰਧੂ ਅਤੇ ਉਹਨਾਂ ਦੀ ਸਾਰੀ ਟੀਮ ਤੁਸੀਂ ਨੋਟ ਕਰੋ ਕਿ ਬਵੇਡ ਐਂਡ ਚਿੰਕਿਊਜ਼ੀ ਡੈਂਟਲ ਸੈਂਟਰ ਅਤੇ SM ਸਪਰਿੰਗਡੇਲ ਡੈਂਟਲ ਸੈਂਟਰ ਦੰਦਾਂ ਦੀ ਕਿਸੇ ਵੀ ਤਰ੍ਹਾਂ ਦੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੰਦ ਲਗਾਉਣੇ ਨੇ ਪਟਾਉਣੇ ਨੇ ਲਿਸ਼ਕਾਉਣੇ ਨੇ ਚਮਕਾਉਣੇ ਨੇ ਪਲੱਸ ਰੂਟ ਕਨਾਲ ਬ੍ਰਿਜਿਸ ਦਾ ਕੰਮ ਹੈ ਅਤੇ ਹਾਈ ਐਂਡ ਦੀ ਲੈਬ ਹੈ ਔਰ ਵੈਲ ਕੁਆਲੀਫਾਈਡ ਡਾਕਟਰਾਂ ਦੀ ਟੀਮ SM ਸਪਰਿੰਗਡੇਲ ਡੈਂਟਲ ਸੈਂਟਰ ਬਵੇਡ ਚਿੰਕਿਊਜ਼ੀ ਡੈਂਟਲ ਸੈਂਟਰ ਸਾਰੀਆਂ ਇਨਸੋਰਸ ਕੰਪਨੀਆਂ ਡੀਲ ਕਰਦੇ ਨੇ ਡਾਕਟਰ ਸ਼ਿਸ਼ਪਾਲ ਸਿੰਘ ਸੰਧੂ 905-450-5618 ਵੈਲਡਿੰਗ ਸਰਵਿਸ ਵੈਲਡਿੰਗ ਸੰਬੰਧੀ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਸੀਮਾਵਾਂ ਲੈਣੀਆਂ ਨੇ ਐਲੂਮੀਨੀਅਮ ਦੇ ਫਰੰਟ ਬੰਪਰ ਰੇਅਰ ਬੰਪਰ ਹੈਡਰੋਕ ਡੀਜ਼ਲ ਟੈਂਕ ਤੇ ਸੇਫਟੀ ਲੌਕ ਲਗਾਉਣ ਤੋਂ ਇਲਾਵਾ 98 ਜੁਟ ਨੰਬਰ 1 ਰਦਰਪੁਰ ਤੇ ਕਾਲ ਕਰ ਲਿਓ ਸਰਦਾਰ ਸੁਖਵਿੰਦਰ ਸਿੰਘ ਸਨੀ 6864-6653 ਐਮੀ ਵੈਲੀ
ਫਸਟ ਸੈਕੰਡ ਥਰਡ ਮੋਰਗੇਜ ਫਾਸਟ ਅਪਰੂਵਲ ਵਾਸਤੇ ਐਮੀ ਵੈਲੀ ਮੈਡਮ ਐਮੀ ਵੈਲੀ ਦਾ ਕਹਿਣਾ ਹੈ ਕਿ ਤੁਸੀਂ ਨਿਊ ਕਮਰ ਹੋ ਤਾਂ ਤੁਸੀਂ ਕਾਲ ਕਰ ਲੈਣਾ ਨੰਬਰ ਟੂ ਕਾਲ 4372333388 ਅਤੇ ਘਰ ਦੀ ਕਲੋਜ਼ਿੰਗ ਲਈ ਕਿਸੇ ਵੀ ਤਰ੍ਹਾਂ ਦੀਆਂ ਸੇਵਾਵਾਂ ਲਈ ਰਵੀ ਗੁਲਾਟੀ ਲਾਅ ਆਫਿਸ ਦੇ ਰਵੀ ਸਾਹਿਬ ਐਫੀਡੈਵਲ ਡਕਰਜ ਲੈਟਰ ਸਪੋਂਸਰਸ਼ਿਪ ਲੈਟਰ ਪਾਵਰ ਆਫ ਟੋਲੀ ਡੀ ਰਵੀ ਗੁਲਾਟੀ 905-232-3887 ਫਾਰਮਾ 'ਚ ਕੰਮ ਕਰਨ ਵਾਸਤੇ ਵਰਕਰ ਚਾਹੀਦੇ ਨੇ ਸਰਪੰਚ ਬਲਵੀਰ ਸਿੰਘ ਜੀ ਨੂੰ ਕਾਲ ਕਰ ਲੈਣਾ 299-541-5484 ਸੂਬੇਦਾਰ ਗਰੇਵਾਲ ਜੀ 647-400-060 ਘਰੋਂ ਪਿੱਕ ਕਰਦੇ ਨੇ ਡਰੋਪ ਕਰਦੇ ਨੇ ਅਤੇ ਪੇਮੈਂਟ ਔਨ ਟਾਈਮ ਆਓ ਸੁਣਦੇ ਹਾਂ ਖਬਰਾਂ ਫਰੋਮ ਪੰਜਾਬ ਅਮਨਜੀਤ ਦੀ ਜ਼ੁਬਾਨੀ ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ CNN ਟੋਰਾਂਟੋ ਗੁੱਡ ਮਾਰਨਿੰਗ ਨਗਲਾ ਪੰਜਾਬ ਦੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਆਓ ਅੱਜ ਦੀਆਂ ਕੁਝ ਚੋਣਵੀਆਂ ਖਬਰਾਂ ਸਾਂਝੀਆਂ ਕਰਦੇ ਹਾਂ ਦੇਸ਼ ਭਰ ਵਿੱਚ ਵਿਰੋਧ ਦੇ ਬਾਵਜੂਦ ਮੋਦੀ ਸਰਕਾਰ ਵੱਲੋਂ ਖੇਤੀ ਆਰਡੀਨੈਂਸਾਂ ਨੂੰ ਲੋਕ ਸਭਾ 'ਚ ਪੇਸ਼ ਕੀਤਾ ਗਿਆ ਕਿਸਾਨਾਂ ਨੇ ਵੀ ਆਰ ਪਾਰ ਦੀ ਲੜਾਈ ਦਾ ਐਲਾਨ ਕਰ ਦਿੱਤਾ ਹੈ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਲੋਕ ਸਭਾ 'ਚ ਆਰਡੀਨੈਂਸ ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਅੰਦੋਲਨ ਪ੍ਰਚਲਿਤ ਹੋਵੇਗਾ ਆਮ ਸਰਕਾਰ ਦੇ ਵੱਸ 'ਚ ਨਹੀਂ ਰਹੇਗਾ ਆਰਡੀਨੈਂਸਾਂ ਦੇ ਵਿਰੋਧ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਟਿਆਲਾ ਅਤੇ ਪਿੰਡ ਬਾਦਲ 'ਚ 15 ਸਤੰਬਰ ਤੋਂ 20 ਸਤੰਬਰ ਤੱਕ ਲਾਏ ਜਾ ਰਹੇ ਪੱਕੇ ਕਿਸਾਨ ਮੋਰਚੇ ਤਹਿਤ ਕਿਸਾਨਾਂ ਨੇ ਪਟਿਆਲਾ ਅਤੇ ਪਿੰਡ ਬਾਦਲ 'ਚ ਪੱਕੇ ਮੋਰਚੇ ਦਾ ਐਲਾਨ ਕੀਤਾ ਹੈ ਅਤੇ ਤਿਆਰੀਆਂ ਵਧੀਆਂ ਹੋਈਆਂ ਨੇ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰੀ ਮੰਤਰੀ ਰਾਓ ਸਾਹਿਬ ਪਾਟਿਲ ਦਾਨਵੇ ਨੂੰ ਸੰਸਦ ਵਿੱਚ ਆਰਡੀਨੈਂਸਾਂ ਸੰਬੰਧੀ ਦੇਸ਼ ਨੂੰ ਗੁੰਮਰਾਹਕੁੰਨ ਜਾਣਕਾਰੀ ਦੇਣ ਦੇ ਮੁੱਦੇ 'ਤੇ ਬਿਨਾਂ ਸ਼ਰਤ ਮੁਆਫ਼ੀ ਮੰਗਣ ਵਾਸਤੇ ਕਿਹਾ ਹੈ ਦਾਨਵੇ ਵੱਲੋਂ ਲੋਕ ਸਭਾ ਵਿੱਚ ਆਰਡੀਨੈਂਸਾਂ ਸੰਬੰਧੀ ਪੰਜਾਬ ਦੀ ਸਹਿਮਤੀ ਹੋਣ ਬਾਰੇ ਦਿੱਤੇ ਬਿਆਨ ਨੂੰ ਝੂਠਾ ਕਰਾਰ ਦਿੰਦਿਆਂ ਕੈਪਟਨ ਨੇ ਕਿਹਾ ਕਿ ਕੇਂਦਰੀ ਮੰਤਰੀ ਵੱਲੋਂ ਕੀਤੀਆਂ ਟਿੱਪਣੀਆਂ ਕਾਂਗਰਸ ਪਾਰਟੀ ਅਤੇ ਪੰਜਾਬ ਸਰਕਾਰ ਨੂੰ ਮਿੱਥ ਕੇ ਬਦਨਾਮ ਕਰਨ ਦੀ ਕੁਝ ਹੀ ਕੋਸ਼ਿਸ਼ ਹੈ ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਖੁਰਦ ਹੋਏ ਪਾਵਨ ਬਾਰੇ ਤਾਨਾ ਸ਼ਹੀਦ ਵਤੀਰ ਆਪਣੇ ਪਾਵਨ ਸਰੂਪਾਂ ਦੇ ਮਾਮਲੇ 'ਚ ਪੁਲਿਸ ਕਾਰਵਾਈ ਦੀ ਮੰਗ ਕਰਦਿਆਂ ਧਰਨੇ 'ਤੇ ਬੈਠੀਆਂ ਸਤਿਕਾਰ ਕਮੇਟੀਆਂ ਬਾਬਾ ਬੋਤਾ ਸਿੰਘ, ਗਰਜਾ ਸਿੰਘ, ਨਿਹੰਗ ਸਿੰਘ ਜਥੇਬੰਦੀਆਂ ਸਮੇਤ ਮੀਡੀਆ ਕਰਮੀਆਂ ਦੀ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਵੱਲੋਂ ਕੁੱਟਮਾਰ ਕੀਤੀ ਗਈ ਹਰ ਪਾਸੇ ਸ਼੍ਰੋਮਣੀ ਕਮੇਟੀ ਉੱਤੇ ਕਾਬਜ਼ ਧਿਰ ਦੀ ਇਸ ਕਾਰਵਾਈ ਨੂੰ ਲੈ ਕੇ ਆਲੋਚਨਾ ਹੋ ਰਹੀ ਹੈ ਲੋਕ ਇਨਸਾਫ਼ ਪਾਰਟੀ ਪੰਜਾਬ ਧਾਰਮਿਕ ਵਿੰਗ ਦੇ ਪ੍ਰਧਾਨ ਜਗਜੋਤ ਸਿੰਘ ਖਾਲਸਾ ਅਤੇ ਜਥੇਬੰਦੀਆਂ ਦੇ ਆਗੂ ਹਰਪ੍ਰੀਤ ਸਿੰਘ ਮੱਖੂ ਨੇ ਵੀ ਮੌਕੇ 'ਤੇ ਪੁੱਜ ਕੇ ਫਿਰ ਤੋਂ ਧਰਨਾ ਸ਼ੁਰੂ ਕਰ ਦਿੱਤਾ ਕਿਹਾ ਗਿਆ ਹੈ ਕਿ ਸ਼੍ਰੋਮਣੀ ਕਮੇਟੀ ਦਾ ਰਵੱਈਆ ਮੱਸੇ ਰੰਗੜ ਔਰੰਗਜ਼ੇਬ ਅਤੇ ਜਹਾਂਗੀਰ ਤੋਂ ਘੱਟ ਨਹੀਂ ਮਨੁੱਖਤਾ ਦੇ ਇਸ ਚੌਂ ਵਰਨਾਂ ਲਈ ਸਾਂਝੇ ਅਸਥਾਨ ਦੇ ਦਰਵਾਜ਼ੇ ਸੰਗਤ ਲਈ ਬੰਦ ਕਰਕੇ ਕਮੇਟੀ ਨੇ ਸਾਬਤ ਕਰ ਦਿੱਤਾ ਹੈ ਕਿ ਮਸੰਦਾਂ ਅਤੇ ਨਰੈਣੂ ਮਹੰਤਾਂ ਤੋਂ ਕਬਜ਼ੇ ਛੁਡਵਾ ਕੇ ਕੁਰਬਾਨੀਆਂ ਦੇ ਕੇ ਹੋਣ ਚਾਹੀ ਕਮੇਟੀ ਅੱਜ ਫਿਰ ਉਹੀ ਰੋਲ ਅਦਾ ਕਰ ਰਹੀ ਹੈ ਪਰ ਹੁਣ ਸਮਾਂ ਆ ਗਿਆ ਹੈ ਕਿ ਇਹਨਾਂ ਤੋਂ ਕਬਜ਼ੇ ਵਾਪਸ ਲੈ ਕੇ ਗੁਰਦੁਆਰਿਆਂ ਦਾ ਪ੍ਰਬੰਧ ਸੰਗਤ ਸਾਂਭੇ ਕਿਹਾ ਗਿਆ ਹੈ ਕਿ ਸੰਗਤ ਦੀ ਨੁਮਾਇੰਦਾ ਜਥੇਬੰਦੀ ਜੋ ਦੂਜਿਆਂ ਦੀਆਂ ਪੱਗਾਂ ਪਚਾਉਣ ਦਾ ਹੋਕਾ ਦਿੰਦੀ ਹੈ ਖੁਦ ਸਿੱਖਾਂ ਦੀ ਪੱਗ ਨੂੰ ਹੱਥ ਪਾ ਕੇ ਬੇਸ਼ਰਮੀ ਦਾ ਸਬੂਤ ਦੇ ਰਹੀ ਹੈ ਜਥੇਦਾਰ ਧਿਆਨ ਸਿੰਘ ਮੰਡ ਨੇ ਸਾਵਧਾਨ ਕੀਤਾ ਹੈ ਕਿ ਜੇ ਇਹੀ ਹਾਲ ਰਿਹਾ ਤਾਂ ਭੜਕ ਨੂੰ ਸ਼੍ਰੋਮਣੀ ਕਮੇਟੀ ਵਿਰੋਧੀਆਂ ਉੱਤੇ ਗੋਲੀਆਂ ਵੀ ਚਲਾਏਗੀ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਵਿੱਚ ਕਾਰਵਾਈ ਕਰੇ ਸ਼੍ਰੋਮਣੀ ਅਕਾਲੀ ਦਲ ਡੈਮੋਕਰੈਟਿਕ ਨੇ ਵੀ ਇਸ ਮਾਮਲੇ 'ਚ ਸ਼੍ਰੋਮਣੀ ਕਮੇਟੀ ਦੀ ਕਾਰਵਾਈ ਦੀ ਨਿੰਦਾ ਕੀਤੀ ਹੈ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਥੇਦਾਰ ਕਰਨੈਲ ਸਿੰਘ ਪੰਜੋਲੀ ਨੇ ਧਰਨਾਕਾਰੀਆਂ ਨੂੰ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਕੋਈ ਸਿਆਸੀ ਸੰਸਥਾ ਨਹੀਂ ਨਿਰੋਲ ਧਾਰਮਿਕ ਸੰਸਥਾ ਹੈ ਕਮੇਟੀ ਦੇ ਦਫ਼ਤਰ ਮੂਹਰੇ ਧਰਨੇ ਮੁਜ਼ਾਹਰੇ ਕਰਨੇ ਮੁਰਦਾਬਾਦ ਜ਼ਿੰਦਾਬਾਦ ਕਰਨੀ ਉਚਿਤ ਨਹੀਂ ਹੈ ਜੇਕਰ ਕਿਸੇ ਨੇ ਮਾਮਲਾ ਨਜਿੱਠਣਾ ਹੈ ਤਾਂ ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਮਿਲ ਕੇ ਗੱਲਬਾਤ ਕੀਤੀ ਜਾ ਸਕਦੀ ਹੈ ਤਾਂ ਹੀ ਕਿਸੇ ਮਸਲੇ ਦਾ ਹੱਲ ਨਿਕਲੇਗਾ ਦੱਸ ਦਈਏ ਕਿ ਖਬਰਾਂ ਦੇ ਇਸ ਬੁਲੇਟਿਨ ਨੂੰ ਉਹਨਾਂ ਦੇ ਨਾਲ ਨਾਲ ਉੱਤਰੀ ਅਮਰੀਕਾ ਵਿੱਚ ਮਸ਼ਹੂਰ ਕਾਰਾਵਾਨਾ ਟਰੱਕਾਂ ਦੇ ਬੋਡੀ ਬਾਕਸ ਦਾ ਜਾਣਿਆ ਪਛਾਣਿਆ ਨਾਮ ਕੋਆ ਪਾਟੋ ਬੋਡੀ ਸ਼ਾਪ ਦੇ ਕੁਲਦੀਪ ਸਿੰਘ ਅਤੇ ਜੁਗਰਾਜ ਸਿੰਘ ਵੱਲੋਂ ਵੀ ਸਪੋਂਸਰ ਕੀਤਾ ਜਾਂਦਾ ਹੈ ਇਹਨਾਂ ਦਾ ਫੋਨ ਨੰਬਰ ਹੈ 905-677-3647 ਟੋਪ ਚੋਇਸ ਇਲੈਕਟ੍ਰੋਨਿਕ 63 ਇੰਟਰਮੋਡਲ ਡਰਾਈਵ ਐਟ ਏਅਰਪੋਰਟ ਰੋਡ ਜਿਨ੍ਹਾਂ ਦਾ ਫੋਨ ਨੰਬਰ ਹੈ 905-799-0044 ਵੱਲੋਂ ਵੀ ਖਬਰਾਂ ਸਪੋਂਸਰ ਕੀਤੀਆਂ ਜਾਂਦੀਆਂ ਨੇ ਹੁਣ ਪੇਸ਼ ਨੇ ਬਾਕੀ ਖਬਰਾਂ ਸੁਪਰੀਮ ਕੋਰਟ ਨੇ ਸਮੇਤ ਸੈਣੀ ਨੂੰ ਮੁਲਤਾਨੀ ਅਗਵਾ ਅਤੇ ਕਤਲ ਕੇਸ ਵਿੱਚ ਗ੍ਰਿਫਤਾਰੀ ਤੋਂ 2 ਹਫ਼ਤਿਆਂ ਦੀ ਰਾਹਤ ਦਿੱਤੀ ਹੈ CPIML ਲਿਬਰੇਸ਼ਨ ਦੇ ਸੱਦੇ ਉੱਤੇ ਅੱਜ ਸੈਣੀ ਦੀ ਫੌਰੀ ਗ੍ਰਿਫਤਾਰੀ ਅਤੇ ਉਸ ਨਾਲ ਸੰਬੰਧਿਤ ਸਾਰੇ ਪੁਲਿਸ ਕੇਸਾਂ ਅਤੇ ਸ਼ਿਕਾਇਤਾਂ ਦੀ ਹਾਈਕੋਰਟ ਦੇ ਕਿਸੇ ਸਿਟਿੰਗ ਜੱਜ ਤੋਂ ਸਮਾਂਬੱਧ ਜਾਂਚ ਕਰਵਾਏ ਜਾਣ ਵਰਗੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ 'ਚ ਧਰਨੇ ਰੈਲੀਆਂ ਅਤੇ ਅਰਥੀ ਫੂਕ ਵਿਖਾਵੇ ਕੀਤੇ ਗਏ ਇਹਨਾਂ ਵਿੱਚ ਮਾਨਦਾਲ ਮੁਸਲਿਮ ਫਰੰਟ ਪੰਜਾਬ ਪੰਥਕ ਸੇਵਾ ਲਹਿਰ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਅਤੇ ਹੋਰ ਕਈ ਜਥੇਬੰਦੀਆਂ ਵੀ ਸ਼ਾਮਲ ਹੋਈਆਂ ਖੱਬੇ ਪੱਖੀ ਦੇ ਆਗੂਆਂ ਨੇ ਕਿਹਾ ਹੈ ਕਿ ਬਲਵੰਤ ਸਿੰਘ ਮੁਲਤਾਨੀ ਦੇ ਮਾਪਿਆਂ ਵੱਲੋਂ 29 ਸਾਲ ਲੰਮੀ ਅਕਾਊ ਥਕਾਊ ਖਰਚੀਲੀ ਕਾਨੂੰਨੀ ਪੈਰਵਾਈ ਦੇ ਨਤੀਜੇ ਵਜੋਂ ਹੁਣ ਸੈਣੀ ਨੂੰ ਉਸਦੇ ਕੁਕਰਮਾਂ ਦੀ ਬਣਦੀ ਸਜ਼ਾ ਮਿਲਣ ਦੇ ਆਸਾਰ ਬਣੇ ਸੀ ਤਾਂ ਬਾਦਲ ਅਤੇ ਕੈਪਟਨ ਦੇ ਰਾਜਦਾਰ ਕਰਿੰਦੇ ਨੂੰ ਬਚਾਉਣ ਲਈ ਕੇਂਦਰੀ ਅਤੇ ਸੂਬਾਈ ਸੱਤਾ ਸਿਖਰਲੀ ਅਫਸਰਸ਼ਾਹੀ ਅਤੇ ਇਨਸਾਫ਼ ਦੇ ਰਾਹ ਵਿੱਚ ਚੀਨ ਦੀ ਕੰਧ ਬਣ ਕੇ ਹੋਰ ਧਿਰਾਂ ਕੇ ਖੜੀਆਂ ਹੋ ਗਈਆਂ ਨੇ ਇਹਨਾਂ ਦੇ ਖਿਲਾਫ਼ ਜਨਤਕ ਲਾਮਬੰਦੀ ਦੀ ਲੋੜ ਹੈ ਬਹਿਬਲ ਕਲਾਂ ਗੋਲੀਕਾਂਡ ਨਾਲ ਜੁੜੀਆਂ 2 ਅਹਿਮ ਪਟੀਸ਼ਨਾਂ 'ਤੇ ਅਦਾਲਤ ਨੇ ਫੈਸਲਾ ਸੁਣਾਇਆ ਹੈ ਨਾਮਜ਼ਦ ਮੁਲਜ਼ਮ ਇੰਸਪੈਕਟਰ ਪ੍ਰਦੀਪ ਸਿੰਘ ਨੂੰ ਸਰਕਾਰੀ ਗਵਾਹ ਬਣਾਉਣ ਲਈ ਇਜਾਜ਼ਤ ਦੇ ਦਿੱਤੀ ਗਈ ਹੈ ਉਸਦੀ ਵਿਰੋਧਤਾ ਕਰਨ ਵਾਲੇ ਮਰਹੂਮ ਕ੍ਰਿਸ਼ਨ ਭਗਵਾਨ ਦੇ ਭਰਾ ਰੇਸ਼ਮ ਦੀ ਅਰਜ਼ੀ ਅਦਾਲਤ ਨੇ ਖਾਰਜ ਕਰ ਦਿੱਤੀ ਹੈ ਪੰਜਾਬ ਪੁਲਿਸ ਨੇ ਖਾਲਿਸਤਾਨ ਪੱਖੀ
ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਹੈ। ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਦਾ ਅੰਮ੍ਰਿਤਸਰ ਜੇਲ੍ਹ ਵਿੱਚ ਬੰਦ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਾਲ ਸੰਬੰਧ ਦੱਸਿਆ ਗਿਆ ਹੈ। ਡੀਜੀਪੀ ਦਿਨਕਰ ਗੁਪਤਾ ਨੇ ਕਿਹਾ ਹੈ ਕਿ ਹਰਜੀਤ ਸਿੰਘ ਰਾਜੂ ਤੇ ਸ਼ਮਸ਼ੇਰ ਸਿੰਘ ਸ਼ੇਰਾ ਵਾਸੀ ਪਿੰਡ ਮੀਆਂਪੁਰ ਜ਼ਿਲ੍ਹਾ ਤਰਨ ਤਾਰਨ ਕੋਲੋਂ 6 ਹਥਿਆਰ, 8 ਜ਼ਿੰਦਾ ਕਾਰਤੂਸ, ਕਈ ਮੋਬਾਈਲ ਫੋਨ ਅਤੇ ਇੱਕ ਇੰਟਰਨੈਟ ਡੋਂਗਲ ਬਰਾਮਦ ਕੀਤੇ ਗਏ ਨੇ। ਇਹ ਦੋਵੇਂ ਨਸ਼ੇ ਦੇ ਮਾਮਲੇ ਵਿੱਚ ਵੀ ਲੁੜੀਂਦੇ ਦੱਸੇ ਗਏ ਨੇ। ਕੋਰੋਨਾ ਦੌਰ ਵਿੱਚ ਪ੍ਰਿਅੰਕਾ ਗਾਂਧੀ ਵਾਡਰਾ ਨੇ ਖੁਦ ਨੂੰ ਇਕਾਂਤਵਾਸ ਕਰ ਲਿਆ ਹੈ। ਗਾਂਧੀ ਪਰਿਵਾਰ ਦਾ ਰਸੋਈਆ ਕੋਵਿਡ-19 ਪੋਜ਼ਿਟਿਵ ਪਾਇਆ ਗਿਆ, ਜਿਸ ਕਰਕੇ ਪ੍ਰਿਅੰਕਾ ਨੂੰ ਆਪਣੀ ਮਾਂ ਸੋਨੀਆ ਗਾਂਧੀ ਨਾਲ ਇਲਾਜ ਲਈ ਅਮਰੀਕਾ ਜਾਣ ਦੀ ਯੋਜਨਾ ਰੱਦ ਕਰਨੀ ਪਈ ਸੀ ਤੇ ਆਖਰੀ ਸਮੇਂ ਰਾਹੁਲ ਗਾਂਧੀ ਨੂੰ ਸੰਸਦ ਦਾ ਮਾਨਸੂਨ ਸੈਸ਼ਨ ਛੱਡ ਕੇ ਸੋਨੀਆ ਦੇ ਨਾਲ ਜਾਣਾ ਪਿਆ। ਪੰਜਾਬ ਵਿੱਚ ਕੋਰੋਨਾ ਦੇ 2000 ਦੇ ਕਰੀਬ ਕੇਸ ਹਰ ਰੋਜ਼ ਆ ਰਹੇ ਨੇ। ਲੁਧਿਆਣਾ ਵਿੱਚ ਅੱਜ 505 ਨਵੇਂ ਮਾਮਲੇ ਆਏ, ਕਪੂਰਥਲਾ 'ਚ 103 ਨਵੇਂ ਮਾਮਲੇ ਆਏ। ਯਾਦ ਰਹੇ ਪੰਜਾਬ 'ਚ ਕੋਰੋਨਾ ਦੇ 82,000 ਤੋਂ ਵੱਧ ਕੇਸ ਆ ਚੁੱਕੇ ਨੇ ਅਤੇ ਮੌਤ ਦਰ ਦੇਸ਼ ਵਿੱਚ ਸਭ ਤੋਂ ਵੱਧ ਹੈ। ਏਸੀਆਈ ਦੀਆਂ ਕੁਝ ਚੋਣਵੀਆਂ ਖਬਰਾਂ ਭੁੱਲ ਚੁੱਕੇ ਲਿਖਮਾਂ ਦੇ ਜਾਚਕ ਹਾਂ, ਫਿਰ ਹਾਜ਼ਰ ਹੋਵਾਂਗੇ। ਦੇਖਦੇ ਸੁਣਦੇ ਰਹਿਣਾ ਰੰਗਲਾ ਪੰਜਾਬ, ਸਤਿ ਸ੍ਰੀ ਅਕਾਲ। ਸਿੰਧੀ ਰੈਨੋਵੇਸ਼ਨ ਵੱਲੋਂ ਬਣਾਉਣ ਦਾ ਹਿੱਸਾ ਸਪੋਂਸਰ ਕੀਤਾ ਗਿਆ ਸੀ। ਤੁਸੀਂ ਘਰ ਬਣਾਉਣ ਵਾਸਤੇ, ਬੇਸਮੈਂਟ ਬਣਾਉਣ ਵਾਸਤੇ ਆਰਕੀਟੈਕਟ ਹਾਇਰ ਕਰਕੇ ਵਰਕ ਪਰਮਿਟ ਲੈ ਕੇ ਦਿੰਦੇ ਨੇ ਅਤੇ ਲੋਨ ਲੈਣ ਲਈ 416-7216-8687 ਸਵੀਟ ਮਹਿਲ ਤੋਂ ਸੁਖਰਾਜ ਕੰਗ, 3 ਸ਼ਾਨਦਾਰ ਬ੍ਰਾਂਚਾਂ ਤੁਰਦੀਆਂ ਫਿਰਦੀਆਂ ਅਤੇ 680 ਰੈਕਸਟਲ ਬੁਲੇਵਾਰਡ 'ਤੇ ਬੈਠ ਕੇ ਪਰਿਵਾਰ ਸਮੇਤ ਖਾਣੇ ਦਾ ਲੁਤਫ ਲੈ ਸਕਦੇ ਹੋ। 416-6879-99 ਟੋਪ ਚੋਇਸ। ਕੋਈ ਵੀ ਆਪਣੇ ਘਰ 'ਚ ਫਰਿੱਜ, ਸਟੋਵ, ਡਿਸ਼ ਵਾਸ਼ਰ, ਹਾਈ ਐਂਡ ਦਾ ਸਮਾਨ ਲੈ ਕੇ ਆਉਣਾ 16 ਇੰਟਰਮਲ ਡਰਾਈਵ, ਨੰਬਰ 905-799-0045। ਸਚਿਨ ਪਾਇਲਟ ਹੈ ਭੜਕਦਾ ਫੇਰ ਲੱਗਦਾ, ਲੇਕੇ ਚਿੱਠੀ ਗਹਿਲੋਤ ਨੂੰ ਪਾਈ ਮਿੱਤਰ, ਪਛੜੀਆਂ ਜਾਤਾਂ ਦਾ ਲਿਆ ਚੁੱਕ ਮੁੱਦਾ ਤੇ ਨੌਕਰੀ ਵਾਲੀ ਹੈ ਗੱਲ ਉਠਾਈ ਮਿੱਤਰ, ਸਚਿਨ ਸੱਜਣ ਦੇ ਬਾਹਰ ਬਿਆਨ ਦਾਗਣ ਤੇ ਹੜਬੜ ਜਾਪਦੀ ਫਿਰ ਨਮਚਾਈ ਮਿੱਤਰ, ਅੱਗਿਓਂ ਵਾਧੂ ਗਹਿਲੋਤ ਨਹੀਂ ਬੋਲਦਾ ਈ, ਉਹਨੂੰ ਚੁੱਪ ਜੀ ਰਾਸ ਹੈ ਆਈ ਮਿੱਤਰ, ਚਿੱਠੀਆਂ ਕਿੰਨੀਆਂ ਸਚਿਨ ਜੇ ਲਿਖੀ ਜਾਵੇ ਤੇ ਹੋਣਾ ਏਦਾਂ ਹੀ ਡਾਕ ਦਾ ਅਸਰ ਨਹੀਂ ਜੀ, ਆ ਗਿਆ ਜਦੋਂ ਗਹਿਲੋਤ ਦੀ ਦਾਲ ਹੇਠਾਂ ਤੇ ਉਦਣ ਛੱਡਣੀ ਉਸ ਵੀ ਕਸਰ ਨਹੀਂ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ ਕਰੋ ਫਿਰ ਕੰਮਕਾਰ, ਸ਼ਾਮ ਨੂੰ 8 ਵਜੇ ਮਿਲਦੇ ਹਾਂ ਇਸੇ ਹੀ ਚੈਨਲ 'ਤੇ ਲਾਈਵ। ਤਦ ਤੱਕ ਲਈ ਭੈ ਕਾਹੂ ਕੋ ਦੇਤ ਨਹਿ ਨਹਿ ਪਹਿਮਾਨ ਦਾਨ, ਰੱਬ ਰਾਖਾ, ਸਤਿ ਸ੍ਰੀ ਅਕਾਲ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।